जस्टिन वेखरे तमाम दर्शकों का स्वागत है। मैं हाँ गगनदीप चौहान, तुसीं वेख रहे हो टू द पॉइंट। टू द पॉइंट दे विच अज गल उस चीज़ की जिसका इंतजार पंजाब नूं सी, पंजाब दे नाल नाल बाकी दे सूबे की भी नज़र जिहड़े आले दुआले ने उन्हां दी भी नज़र सी, क्योंकि ये चोण वरा है, 2019 चोण वरा है। और इस चोण वरे विच जदों बजट पेश हुंदा है तां उस बजट दे विच बहुत सारियां गल्लां अजिहियां हुंदियां ने जिहड़ी चोण वरे नाल सीधे तौर ते असिधे तौर ते जोड़ के वेखियां जांदियां ने। साडा अज दा जिहड़ी इह बहस होएगी, अज दी जिहड़ी चर्चा होएगी, इस दे विच वी अज असीं जानण दी कोशिश करांगे कि पंजाब दे खजाना मंत्री मनप्रीत सिंह बादल ने जिहड़ा बजट पेश कीता है की उह बजट है वोट बैंक दा बजट। अज की बजट तकरीर के जुड़े कई सारे अंकड़े भी है। 56 पन्न की तकरीर सी, 202 बिंदु से जिन्हों में मनप्रीत बादल ने अपनी गल मुकम्मल की है। जिहड़ा पंजाब का कर्जा सीगा उस जिहड़ा वाधा होया वह भी दस्या। सारी गल्लां जिहड़ियां ने अंकड़े की जुबानी जिहड़ी हैगी दसी जा सकती है, पर असी एको सवाल पूछ रहे हैं कि माली वरे 2019-20 दे लई पंजाब दा इह बजट किस दे सपने पूरे करेगा। क्योंकि मनप्रीत सिंह बादल ने अपनी तकरीर की शुरुआत में कहा कि कांग्रेस सरकार से इल्जाम लगते हैं कि कांग्रेस सुपने वेचती है, कांग्रेस सुपने पूरे करती है, वेचती नहीं। ये उन्होंने अपनी गल विच कहा सीगा, अपनी तकरीर विच कहा सी। माली वरे 2019-20 लई पंजाब दा जिहड़ा बजट पेश होया वो किस दे सुपने पूरे करेगा, इस सवाल का जवाब असीं लभण की कोशिश करांगे। खास पैनल साडे नाल मौजूद है, उस दे नाल थोड़ा तारुफ करवा दिंदे हां। प्रोफेसर मनजीत सिंह साडे नाल मौजूद ने, पोलिटिकल एनालिस्ट ने। मनजीत जी बहुत बहुत स्वागत है थोड़ा इस चर्चा के। डॉक्टर जगवंत सिंह इकनोमिस्ट ने साडे नाल मौजूद ने। डॉक्टर साहब बहुत बहुत स्वागत थोड़ा इस चर्चा के। सुरजीत सिंह स्वैद साहब कांग्रेस वालों साडे नाल मौजूद ने। स्वैद साहब बहुत बहुत स्वागत है थोड़ा इस चर्चा के। गुरप्रताप सिंह वडाला साहब विधायक भी ने, श्रोमणी अकाली दल के प्रतिनिधि वजो साडे नाल मौजूद ने। वडाला साहब बहुत बहुत स्वागत थोड़ा इस चर्चा के। फैरी सोफत आम आदमी पार्टी के प्रतिनिधि वजो साडे नाल मौजूद ने। सो बहुत बहुत स्वागत है थोड़ा इस चर्चा के। तो सब तो पहला स्वैद साहब थोड़े को जानना चाहूँगा, ये जोड़ा बजट पेश होया थोड़े किडे सुपने पूरे करेगा? देखो बजट जिहड़ा हुंदा जिहदे च कई गल्लां हुंदियां ने जी, बहुत वड्डी जिम्मेवारी भी हुंदी हैगी है। साडे फाइनेंस मिनिस्टर सरदार मनप्रीत सिंह बादल जी ने यह कोशिश की है, बहुत कम किया, वर्क किया है कि जो पंजाब के मौजूदा हालात ने, जो असी 2 साल के पिछे काफ़ी हद तक असी इंप्रूवमेंट की है उस दे मुताबक। देखो जिमें एक घर का कोई हैड हुंदा है, इस तरह सरकार दे विच भी जिहड़ी हैगी है किन्नी आमदन है किन्ना खर्च हैगा उहदे हिसाब नाल बजट बनाउणा हुंदा है। अगले साल विच एस्टीमेट जिहड़े हुंदे ने इन्ने हो जाएगा आ जाएगा। उस हिसाब नाल इस बजट दे विच मैं कहना कि इस तों वधिया बजट नहीं सी हो सकता। देखो परफेक्ट तां कोई चीज़ नहीं हुंदी हैगी, पर जो अपने फाइनेंस मिनिस्टर ने कीता हैगा हर वर्ग दा ध्यान रख्या है, ते हर वर्ग वास्ते कुछ ना कुछ जिहड़ा हैगा उहदे इक लेमन होण दे नाते तुहानूं लगदा है वी थोड़ा कोई सुपना हैगा जो इस बजट ने पूरा कीता? देखो जिथों तक सुपनिया की गल हुंदी हैगी है जिम्मेवारियां हुंदियां ने, यह जिम्मेवारियां निभाउणियां सरकार का काम हुंदा, सरकार जो वादे करदी है लोकां नाल उह निभाउणे हुंदे ने। मनप्रीत सिंह बादल अपने वादे पूरे करदे हां, बिल्कुल बिल्कुल वादे जिहड़े हुंदे ने वादे मुताबिक सुपने हुंदे ने लोकां दे ना जी, सुपने उस हिसाब नाल हुंदे ने। तुहाडे नाल कोई वादा नहीं, कोई सुपने तुहानूं लगदा नहीं पूरे? बिल्कुल बिल्कुल पूरे करन दी जिहड़ी हैगी पूरी पूरी जिहड़ी कोशिश हैगी है इस बजट दे विच कीती गई हैगी है कि लोकां दे नाल वादे पूरे होण, जिहड़े सपने उह वी पूरे होण। ते मैनूं लगदा है कि बहुत वधिया एक किस्म दा कोशिश जिहड़ी हैगी है। कोई एक सुपना दस सकदे हो साडे दर्शकां नूं, जे दसणा चाहो देखो किहड़ा सुपना पूरा होएगा तुहाडा? जे मैं सुपने तां हुंदे ने नौजवानां नूं रुजगार मिले, ठीक है जी, किसान दी जिहड़ी हैगी है उहदी जिहड़ा मेहनत करदा है उहदा जिहड़ा इज मिले उहनूं, बेरोजगारां नूं रुजगार मिले, ठीक है जी, हैल्थ एजुकेशन एग्रीकल्चर सारे जो फील्ड दे विच भी जिहड़ा बंदा भी जिथे जिथे हैगा करदा हैगा उहदा जो ओह कमांदा है सारे सुपने पूरे कीते, ठीक है। उहदा जिहड़ा उहदा वडाला साहब मिले उहनूं अकाली दल नूं लगदा है कि सारे सुपने जिहड़े गिनाए जा रहे हैं बेरोजगारां नूं रोजगार मिले, किसानां दी जिहड़ी आमदन हैगी है उसका सुपना जिहड़ा हैगा, होर कई सारियां गल्लां जिहड़ियां कहियां जा रहियां ने उह सारे सुपने पूरे होंगे? देखो जी हर बजट दे विच कोई ना कोई बहुत प्रमुख मुद्दे हुंदे आ जिन्हां नूं मौके दी सरकार जां जिहड़ा फाइनेंस मिनिस्टर आ उहनूं पेश करदा आ, ते उस बजट दा रंग रूप उहनां जिहड़े मुद्दिआं दे आधार ते बणदा आ। जे आपां बादल साहब दी अज दे बजट दी गल करिए, बादल साहब ने वैसे आप ही मन लिया, उहनां दा बयान आया वी इलैक्शन ईयर आ ते उहदे बावजूद भी मैं उह अपणे नहीं जिहड़ा हैगा पेश कर सकिया जो इलैक्शन ईयर दे विच आम सरकारां करदियां ने, इहदा मतलब उहनां ने मान लिया कि मेरे को साधन है नहीं गए जिन्ने कि मैं साधन देना चाहुंदा हां पंजाब दे लोकां नूं, या उहनां ने अवस्था नहीं उहनां तों बणा होई ना, तां कोई खेतीबाड़ी वास्ते जे आपां देखिए कोई
बहुत ही वधिया या अपने किसानों के लाहे वास्ते कोई स्कीम उन्होंने लागू की है। बजटरी एलोकेशन भी पिछलियां जिहड़ियां सीगियां फिगर्स हुण दीआं फिगर्स दे विच उहनूं कह लो अपनी फजिंग अप हुई है। पहला साहब बादल कहिंदे सीगे वी मैं कर्जा कर्जे वास्ते इन्ने करोड़ छड्या आ, हुण कहिंदे इन्ने करोड़ छड्या आ। ਉਹ ਸਾਰੀਆਂ ਜੇ ਆਪਾਂ ਦੇਖੀਏ ਉਹਨਾਂ ਨੇ ਜਿਹੜੇ ਆਪਣੇ ਨਾ ਹੈਗੇ ਆ ਨਿਊਮੈਰੀਕਲ ਫਿਗਰਸ ਉਹਨਾਂ ਨੂੰ ਹੀ ਹੌਚਪੌਚ ਕਰਕੇ ਤਾਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਤਰਜੀਹ ਸਰਕਾਰ ਦੀ ਹੁੰਦੀ ਹੈ ਐਜੂਕੇਸ਼ਨ ਲਈ, ਹੈਲਥ ਲਈ, ਸੋਸ਼ਲ ਵੈਲਫੇਅਰ ਲਈ, ਖੇਤੀਬਾੜੀ ਲਈ, ਰੁਜ਼ਗਾਰ ਲਈ, ਜਿਹੜਾ ਬੇਰੁਜ਼ਗਾਰੀ ਘਟਾਉਣ ਵਾਸਤੇ। ਪਰ ਸਾਨੂੰ ਨਹੀਂ ਲੱਗਦਾ ਕੋਈ ਇਹਦੇ ਵਿੱਚ ਸਰਦਾਰ ਮਨਪ੍ਰੀਤ ਸਿੰਘ ਬਾਦਲ ਕਿਸੇ ਵੀ ਪੱਖ ਵਿੱਚੋਂ ਕਾਮਯਾਬ ਹੋਏ ਨੇ। ਫੈਰੀ, ਪੰਜਾਬ ਦੇ ਆਮ ਆਦਮੀ ਦੇ ਲਈ ਇਹ ਬਜਟ ਹੈਗਾ, ਆਮ ਆਦਮੀ ਪਾਰਟੀ ਨੂੰ ਕੀ ਲੱਗਦਾ? ਨਹੀਂ ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹਨਾਂ ਨੇ ਮਜ਼ਾਕ ਕੀਤਾ ਹੈ ਜਿਹੜੇ ਕਿਸਾਨਾਂ ਦੇ ਕਰਜ਼ ਮਾਫੀ ਦੇ ਉੱਤੇ, ਉਹਦੇ ਲਈ ਬਜਟ ਦੇ ਵਿੱਚ ਸਿਰਫ 3000 ਕਰੋੜ ਰੁਪਏ ਕਿਸਾਨਾਂ ਦੇ ਕਰਜ਼ ਮਾਫੀ ਲਈ ਰੱਖੇ ਹੈ, ਜਦਕਿ ਕਰਜ਼ਾ ਹੈ ਅਰਾਊਂਡ 90,000 ਕਰੋੜ ਤੋਂ ਉੱਪਰ ਦਾ, ਅਤੇ ਉਹਦੇ ਵਿੱਚ 3000 ਕਰੋੜ ਰੁਪਏ। ਇਹ ਤਾਂ ਇੱਕ ਖਾਨਾ ਪੂਰਤੀ, ਬਸ ਇੱਕ ਕਹਿਣ ਲਈ ਫਿਗਰ ਬਣਾ ਤੀ ਕਿ 3000 ਕਰੋੜ ਰੁਪਏ। ਇਸ ਤੋਂ ਵੱਧ ਤਾਂ ਵਿਆਜ ਹੋਰ ਅੱਗੇ ਐਡ ਹੋਈ ਜਾ ਰਿਹਾ ਕਿਸਾਨਾਂ ਲਈ 90, ਜਾਂ ਤਾਂ ਤੁਸੀਂ ਕਹੋ ਕਿ ਵਿਆਜ ਇੱਥੇ ਹੀ ਰੁਕ ਜਾਏਗਾ, ਉਹ ਤੋਂ ਬਾਅਦ ਵੇਵ ਕਰਨਾ ਸ਼ੁਰੂ ਕਰਨਾ, ਫਿਰ ਵੀ ਕਿੱਥੇ ਨਾ ਕਿੱਥੇ ਮਨੇ 3000 ਕਰੋੜ। ਜੇ ਅਸੀਂ ਜੇ 1% ਦੇ ਹਿਸਾਬ ਨਾਲ ਵੀ ਆਪਾਂ ਜੇ ਵਿਆਜ ਵਗੈਰਾ ਵੀ ਲਗਾਈਏ ਤਾਂ ਸਾਲਾਨਾ ਜਿਹੜਾ ਸਾਲਾਨਾ ਵਿਆਜ ਹੀ ਘੱਟੋ ਘੱਟ 10-12,000 ਕਰੋੜ ਰੁਪਏ ਬਣ ਜਾਏਗਾ, ਅਤੇ ਉਹਦੇ ਵਿੱਚ 3000 ਕਰੋੜ ਰੁਪਏ ਇੱਕ ਮਜ਼ਾਕ ਕੀਤਾ ਇਹਨਾਂ ਨੇ। ਦੂਸਰਾ ਜਿਹੜਾ ਕਿਸ ਜਿਹੜੇ ਪਾਵਰ ਸਬਸਿਡੀ ਕੀ ਕਹਿੰਦੇ ਆ, ਪਾਵਰ ਸਬਸਿਡੀ ਦੇ ਉੱਤੇ ਵੀ ਇਹਨਾਂ ਨੇ ਕਾਫੀ ਅਮਾਊਂਟ ਵਗੈਰਾ ਘੱਟ ਕੀਤੀਆਂ ਨੇ, ਜਿੰਨੀ 8,969 ਕਰੋੜ ਰੁਪਏ ਕਿਸਾਨਾਂ ਨੂੰ ਮੁਫਤ ਬਿਜਲੀ ਦੇਣ ਲਈ ਰੱਖੇ ਇਹਨਾਂ ਨੇ। ਦੇਖੋ, ਇਹ ਪੁਰਾਣੇ ਵੀ ਜਿਹੜਾ ਪਿਛਲਾ ਜਿਹੜਾ ਇਸ 8,969 ਕਰੋੜ ਰੁਪਏ ਜਿਹੜਾ ਰੱਖਿਆ, ਇਹਦੇ ਵਿੱਚ ਵੀ ਪਹਿਲਾਂ ਨਾਲੋਂ ਇਹ ਘੱਟ ਹੈ, ਜਿਹੜੀ ਜਿਸ ਟਾਈਮ ਪਹਿਲਾਂ ਜਿਹੜੀ ਗੌਰਮੈਂਟ ਦੇ ਆਂਕੜੇ ਤੀਸਰਾ ਜਿਹੜਾ ਸਭ ਤੋਂ ਵੱਡਾ ਜਿਹੜਾ ਮਜ਼ਾਕ ਕੀਤਾ ਇਸ ਇਹਦੇ ਵਿੱਚ, ਵੀ ਜਿਹੜਾ 1,13,000 ਯੂਥ ਨੂੰ ਇੰਪਲੋਇਮੈਂਟ ਦਿੱਤੀ ਹੈ, ਇਸ ਚੀਜ਼ ਦੇ ਉੱਤੇ ਇਹਨਾਂ ਨੇ ਮਤਲਬ ਸਰਕਾਰ ਨੇ ਏਡਾ ਤਕੜਾ ਮਜ਼ਾਕ ਕੀਤਾ, ਜਿੱਥੇ ਤਾਂ ਇੱਕ ਪਾਸੇ ਤਾਂ ਧਰਨੇ ਲਗਾ ਕੇ ਟੀਚਰਸ ਆਪਣੀ ਨੌਕਰੀਆਂ ਬਚਾਉਣ ਲਈ ਖੜੇ ਨੇ। ਤੁਸੀਂ ਕਹਿ ਰਹੇ ਹੋ ਵੀ 1,13,000 ਨੂੰ ਇੰਪਲੋਇਮੈਂਟ ਨਹੀਂ ਦਿੱਤੀ, ਮੈਂ ਦੱਸੋ ਕਿੱਥੇ ਦਿਖ ਰਹੀ ਹੈ 1,13,000 ਕਰੋੜ? 1,13,000 ਜੇ ਨੌਕਰੀਆਂ ਦਿਖਦੀਆਂ ਨੇ, ਸਿਆਸੀ ਬਿਆਨਬਾਜ਼ੀਆਂ ਨੇ ਜੋ ਫਿਲਹਾਲ ਤੱਕ ਹੋ ਰਹੀਆਂ ਨੇ, ਐਜ਼ ਐਨ ਇਕਨੋਮਿਸਟ ਤੁਸੀਂ ਇਸ ਬਜਟ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਮੈਂ ਬੜੇ ਸਪਸ਼ਟ ਲਫ਼ਜ਼ਾਂ 'ਚ ਕਹਾਂ ਕਿ ਇਹ ਡੰਗ ਟਪਾਊ ਬਜਟ ਹੈ। ਔਰ ਇਹ ਡੰਗ ਟਪਾਊ ਬਜਟ ਦੇ ਨਾਲ ਨਾਲ ਮੈਂ ਕਹੂੰਗਾ ਕਿ ਜੋ ਪੰਜਾਬ ਦੀ ਆਰਥਿਕ ਸਥਿਤੀ ਪਿਛਲੇ 20 ਸਾਲਾਂ ਜਿੰਨੀ ਥੱਲੇ ਗਈ ਹੈ, ਇਹ ਬਜਟ ਡੰਗ ਟਪਾਊ ਹੀ ਰਹਿਣਗੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਬਜਟ ਦੇ ਵਿੱਚ ਪੰਜਾਬ ਸਰਕਾਰ ਲਈ, ਪੰਜਾਬ ਦੇ ਕਹਿ ਲਓ ਕਿ ਵਿੱਤ ਮੰਤਰੀ ਲਈ ਇੱਕ ਬਹੁਤ ਬਹੁਤ ਕੁਛ ਕਰਨ ਲਈ ਰਿਹਾ ਹੀ ਨਹੀਂ। ਜੋ ਕੁਛ ਟੈਕਸ ਨਹੀਂ ਲੈਣੇ ਸੀ ਲਗਾ ਚੁੱਕੇ, ਡੀਜ਼ਲ ਅਤੇ ਪੈਟਰੋਲ ਅਤੇ ਸ਼ਰਾਬ ਦੇ ਕੰਮ ਨੂੰ ਛੱਡ ਕੇ ਬਾਕੀ ਸਾਰਾ GST 'ਚ ਆ ਚੁੱਕਾ। ਔਰ GST 'ਚ ਪੰਜਾਬ ਦੀ ਇੰਨੀ ਕੁ ਬੁਰੀ ਹਾਲਤ ਹੈ, ਇੰਨੀ ਕੁ ਬੁਰੀ ਹਾਲਤ ਹੈ ਕਿ ਇਸ ਮੌਕੇ ਕੇਂਦਰ ਸਰਕਾਰ ਦੀ ਕੰਪਨਸੇਸ਼ਨ ਦੇ ਬਾਵਜੂਦ ਇਹਨਾਂ ਨੂੰ ਸਰਕਾਰ ਸਹੀ ਤਰੀਕੇ ਨਾਲ ਚਲਾਉਣੀ ਮੁਸ਼ਕਲ ਹੋ ਰਹੀ ਹੈ। 2022 ਤੋਂ ਬਾਅਦ ਪੰਜਾਬ ਦੀ ਸਥਿਤੀ ਹੋਰ ਵੀ ਬਹੁਤ ਬੁਰੀ ਹੋਏਗੀ। ਮੈਂ ਪਹਿਲਾਂ ਵੀ ਕਈ ਵਾਰ ਇਹ ਗੱਲ ਕਹੀ ਹੈ, ਕਿਉਂਕਿ ਜਦੋਂ GST ਦੀ ਕੰਪਨਸੇਸ਼ਨ ਦੇ 5 ਸਾਲ ਪੂਰੇ ਹੁੰਦੇ ਆ July 2022 ਦੇ ਵਿੱਚ, ਤਾਂ ਪੰਜਾਬ ਨੂੰ ਬਹੁਤ ਮੁਸ਼ਕਲ ਆਉਣ ਵਾਲੀ ਹੈ, ਕਿਉਂਕਿ ਉੱਥੇ ਜੋ ਡੈਫੀਸ਼ੈਂਸੀ ਹੈ ਉਹ ਪੰਜਾਬ ਦੀ ਸਭ ਤੋਂ ਜ਼ਿਆਦਾ ਹੈ, ਜਿੱਥੇ ਤੱਕ ਸਟੇਟ ਦਾ ਮੁੱਦਾ। ਇਹਨਾਂ ਤੋਂ ਜ਼ਿਆਦਾ ਸਿਰਫ ਪੁਡੀਚੇਰੀ ਦੀ ਹੈ ਜਿਹੜੀ ਕਿ ਯੂਨੀਅਨ ਟੈਰੀਟਰੀ ਹੈ, ਔਰ ਛੋਟਾ ਜਿਹਾ ਹੋਣ ਕਰਕੇ ਉਹਨਾਂ ਦਾ 43% ਹੈ, ਇਹਨਾਂ ਦਾ 37% ਹੈ। ਅਤੇ ਜਦੋਂ ਕੰਪਨਸੇਸ਼ਨ ਮਿਲ ਰਹੀ ਆ ਉਸ ਮੌਕੇ ਇਹਨਾਂ ਨੂੰ ਡੰਗ ਟਪਾਊ ਬਜਟ ਪੇਸ਼ ਕਰਨਾ ਪੈ ਰਿਹਾ। ਜਦੋਂ ਕੰਪਨਸੇਸ਼ਨ ਖਤਮ ਨਹੀਂ ਹੋਏਗੀ ਤਾਂ ਮਨਪ੍ਰੀਤ ਬਾਦਲ ਅਤੇ ਕੈਪਟਨ ਅਮਰਿੰਦਰ ਸਿੰਘ ਨੇ ਫਿਰ ਆਪਣੇ ਫਾਈਨਾਂਸ ਕਮਿਸ਼ਨ ਦੇ ਅੱਗੇ ਕਿਹਾ ਕਿ ਫਿਰ ਸਾਨੂੰ ਹਰ ਸਾਲ 10,000 ਤੋਂ 12,000 ਰੁਪਇਆ ਘੱਟ ਮਿਲੇਗਾ। ਅਤੇ ਸਿਚੁਏਸ਼ਨ ਇਮੈਜਿਨ ਕਰਕੇ ਦੇਖੋ, ਜੋ ਸਰਕਾਰ ਦਾ ਟੋਟਲ ਬਜਟ ਹੈ, ਜੇ 10-12,000 ਘੱਟ ਜਾਵੇ ਤਾਂ ਸਰਕਾਰ ਨੂੰ ਕਿੰਨੀ ਮੁਸ਼ਕਲ ਹੋਏਗੀ, ਕਿਉਂਕਿ ਇਸ ਮੌਕੇ ਵੀ ਬਹੁਤ ਮੁਸ਼ਕਲਾਂ ਦੇ ਦੌਰ ਤੋਂ ਚੱਲ ਰਿਹਾ। ਸੋ ਉਹ ਜਿਹੜੇ ਸਟਰਕਚਰਲ ਇਸ਼ੂ ਹੈ ਉਹ ਪਿਛਲੀ ਸਰਕਾਰ ਨੇ ਬਿਲਕੁਲ ਇਗਨੋਰ ਕੀਤੇ, ਉਹਨਾਂ ਨੂੰ ਸਮੇਂ ਸਿਰ ਇਹਨੀ ਵੀ ਨਹੀਂ ਪਕੜਿਆ। ਕੇਂਦਰ ਸਰਕਾਰ ਨਾਲ ਉੱਦਾਂ ਦੇ ਵਾਅਦੇ ਮੁਆਫੇ ਕਰ ਚੁੱਕੇ ਜਿਹਦੇ ਵਿੱਚ ਇਹਨਾਂ ਨੂੰ ਨਿਕਲਣਾ ਔਖਾ ਲੱਗ ਰਿਹਾ। ਹੁਣ GST 2 ਦੀ ਗੱਲ ਕਰੋ, ਹੁਣ ਉਸ ਤੋਂ ਫਾਈਨਾਂਸ ਕਮਿਸ਼ਨ ਤੋਂ ਕੰਪਨਸੇਸ਼ਨ ਦੀ ਗੱਲ ਕਰੋ, ਮੁੱਢਲੇ ਤੌਰ 'ਤੇ ਉਹਨਾਂ ਸਾਰੀਆਂ ਗੱਲਾਂ 'ਤੇ ਹੋ ਗਿਆ। ਜਿਹੜੀਆਂ ਬਜਟ ਦੇ ਵਿੱਚ ਰੂਟੀਨ ਆਈਟਮਸ ਨੇ ਉਹ 'ਚ 19-21 ਕਰਕੇ ਉਹਨਾਂ ਨੇ ਕੀਤਾ। 3000 ਕਿਸਾਨਾਂ ਦੇ ਲਈ ਜਿਹੜਾ ਲੋਨ ਹੈ ਇਹ ਪਿਛਲੇ ਸਾਲ ਦਾ ਜਿਹੜਾ 4,200 ਤੋਂ ਵੀ ਥੱਲੇ ਚਲੇ ਗਏ ਨੇ। ਦੂਸਰੀ ਤਰਫ ਜੇ ਤੁਸੀਂ ਗੱਲ ਚੱਲੀਏ ਕਿ ਇੰਪਲਾਈਜ਼ ਦੀ, ਇੰਪਲਾਈਜ਼ ਪੇ ਕਮਿਸ਼ਨ ਦੀ ਉਮੀਦ ਕਰਦੇ ਸੀ,
क्योंकि तकरीबन बहुते सूबे लागू हो चुका ते पंजाब दे कमिशन दी रिपोर्ट जिहड़ी एक साल अगे की गई UGC पे स्केल सेंटर अपने हरियाणे वाले पे कर चुके हैं एरियर भी पे कर चुके हैं ते पंजाब छे किते नामो निशानी वो सारे खर्चे पोस्टपोन करन दे नाल नाल जो मैं एक गल बड़े जोर दे के कहना चाहुंदा खास करके पोलिटिकल मंदे नूं कि एक गल भी साफ है कि कुछ क देनदारियां नूं पोस्टपोन किया गया उस नूं किन्नी देर तक पोस्टपोन करोगे जो साडी संवैधानिक जिम्मेदारियां जिसके मैं एक एग्जाम्पल दूंगा कि जिहड़े SSA ਦਾ ਰਮਸਾ ਦੇ ਟੀਚਰ ਨੇ ਉਹਨਾਂ ਨੂੰ 7-8 ਮਹੀਨੇ ਤੋਂ ਤਨਖਾਹ ਨਹੀਂ ਮਿਲੀ ਜਦੋਂ ਦਿੱਤੀ ਨਹੀਂ ਤਾਂ ਰੈਵਨਿਊ ਸਾਡਾ ਐਕਸਪੈਂਡੀਚਰ ਨਹੀਂ ਘਾਟਾ ਘੱਟ ਨਜ਼ਰ ਆਉਂਦਾ ਏਡਿਡ ਕਾਲਜ 4-5 ਮਹੀਨੇ ਤੋਂ ਤਨਖਾਹ ਦਾ ਮੁੱਦਾ ਪਿਆ ਉਹ ਉਸੇ ਤਰੀਕੇ ਦੀ ਪੋਜੀਸ਼ਨ ਇਸੇ ਤਰੀਕੇ ਨਾਲ ਹੋਰ ਦੇਣਦਾਰੀਆਂ ਹੋਣਗੀਆਂ ਜਦੋਂ ਅਸੀਂ ਉਹਨਾਂ ਨੂੰ ਪੋਸਟਪੋਨ ਕਰ ਰਹੇ ਹਾਂ ਕੰਟਰੈਕਚੁਅਲ ਅਪਾਇੰਟਮੈਂਟ ਤੇ ਘੱਟ ਦੇ ਕੇ ਕਰ ਰਹੇ ਹਾਂ ਨਵੀਆਂ ਅਪਾਇੰਟਮੈਂਟ ਤੇ ਉਹਨਾਂ ਨੂੰ ਮਿਨੀਮਮ ਦਾ ਪੇਮੈਂਟ ਦੇ ਕੇ ਕਰ ਰਹੇ ਹਾਂ ਜੇ ਤਾਂ ਕੋਰਟ ਆਲਰੇਡੀ ਕਹਿ ਰਹੀ ਹੈ ਕਿ ਤੁਸੀਂ ਇਹ ਨਹੀਂ ਕਰ ਸਕਦੇ ਜਿਸ ਦਿਨ ਉਹ ਲਾਇਬਿਲਟੀ ਫਾਈਨਲ ਹੋ ਗਈ ਪੰਜਾਬ ਲਈ ਹੋਰ ਵੀ ਮੁਸ਼ਕਲ ਆਉਣ ਵਾਲੀ ਹੈ ਤੇ ਰਾਸੀ ਮੈਂ ਕਹਾਂਗਾ ਰਾਸੀ ਪਾਰਟੀਆਂ ਨੂੰ ਆਪਣੇ ਜਿਹੜੇ ਜੋ ਪੋਸਟਰਿੰਗ ਕਰਦੇ ਆ ਪਬਲਿਕ ਪੋਸਟਰਿੰਗ ਉਹਨੂੰ ਛੱਡ ਕੇ ਪੰਜਾਬ ਦੇ ਮੁੱਢਲੇ ਮੁੱਦਿਆਂ ਨੂੰ ਮਿਲ ਕੇ ਐਡਰੈਸ ਕਰਨਾ ਚਾਹੀਦਾ ਨਹੀਂ ਤਾਂ ਪੰਜਾਬ ਅਗਲੇ 10-15 ਸਾਲਾਂ 'ਚ ਹੋਰ ਥੱਲੇ ਜਾਏਗਾ ਹੋਰ ਥੱਲੇ ਜਾਏ ਇੱਕ ਛੋਟਾ ਜਿਹਾ ਬ੍ਰੇਕ ਲੈ ਰਿਹਾ ਬ੍ਰੇਕ ਤੋਂ ਬਾਅਦ ਮੈਂ ਸੋਚੋ ਵਾਪਸ ਆ ਰਹੇ ਹਾਂ ਇਸ ਦੇ ਪੋਲੀਟੀਕਲ ਮਾਇਨੇ ਕਿੰਨੇ ਜਿਹੜੀ ਬਿਆਨਬਾਜ਼ੀ ਹੋਈ ਹੈ ਉਸ ਦੇ ਇਕਨੋਮਿਕ ਮਾਇਨੇ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ ਪ੍ਰੋਫੈਸਰ ਮਨਜੀਤ ਸਿੰਘ ਤੋਂ ਜਾਣਾਂਗੇ ਪੋਲੀਟੀਕਲ ਮਾਇਨੇ ਕਿੰਨੇ ਫਿਰ ਸਾਰੀ ਬਿਆਨਬਾਜ਼ੀ ਦੇ ਇੱਕ ਛੋਟਾ ਜਿਹਾ ਬ੍ਰੇਕ ਲੈ ਰਿਹਾ ਬ੍ਰੇਕ ਤੋਂ ਬਾਅਦ ਛੇਤੀ ਵਾਪਸ ਆ ਰਹੇ ਹਾਂ ਵੱਡਾ ਸਵਾਲ ਇੱਕੋ ਹੈਗਾ ਕਿ ਮਾਲੀ ਬਾਰੇ 2019-20 ਲਈ ਪੰਜਾਬ ਦਾ ਬਜਟ ਕਿਸ ਦੇ ਸੁਪਨੇ ਪੂਰੇ ਕਰੇਗਾ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਅਸੀਂ ਗੱਲ ਕਰ ਰਹੇ ਸੀ ਕਿਸ ਤਰੀਕੇ ਨਾਲ ਇਹ ਬਜਟ ਸਿਰਫ ਡੰਗ ਟਪਾਊ ਬਜਟ ਜਿਹੜਾ ਹੈਗਾ ਉਹ ਨਜ਼ਰ ਆਉਂਦਾ ਅਰਥ ਮਾਹਿਰਾਂ ਨੂੰ ਪੋਲੀਟੀਕਲ ਬਿਆਨਬਾਜ਼ੀ ਜਿਹੜੀ ਹੋ ਰਹੀ ਹੈ ਪ੍ਰੋਫੈਸਰ ਮਨਜੀਤ ਸਿੰਘ ਇਸ ਨੂੰ ਫਿਰ ਅਸੀਂ ਕਿਸ ਤਰੀਕੇ ਨਾਲ ਸਮਝੀਏ ਦੇਖੋ ਜੋ ਔਨ ਪੇਪਰ 'ਤੇ ਚੀਜ਼ਾਂ ਬੜੀਆਂ ਸੋਹਣੀਆਂ ਉਹ ਫਿਗਰਸ ਨੂੰ ਹੀ ਤੁਸੀਂ ਬੈਲੈਂਸ ਕਰਕੇ ਦੱਸਣਾ ਆ ਉਹਦੇ ਵਿੱਚ ਤਾਂ ਕੋਈ ਬਹੁਤੀ ਦਿੱਕਤ ਆਉਂਦੀ ਨਹੀਂ ਹੈ ਹਾਲਾਂਕਿ ਉਹਦੇ 'ਚ ਵੀ ਤੁਹਾਨੂੰ ਸਕਿੱਲ ਚਾਹੀਦਾ ਆ ਅਤੇ ਉਹ ਬਜਟ ਦੇਖਣ ਨੂੰ ਤਾਂ ਔਨ ਪੇਪਰ ਫੇਸ ਆਫ ਇਟ ਜ਼ਿਆਦਾ ਕੰਸਿਸਟੈਂਟ ਲੱਗਦਾ ਕੁਝ ਉਹਨਾਂ ਨੇ ਕਲੇਮ ਵੀ ਕੀਤੇ ਕਿ ਅਸੀਂ ਸਿਰਫ ਪਿਛਲੇ ਸਾਲ 50 ਦਿਨ ਓਵਰ ਡਰਾਫਟ ਕੀਤਾ ਕਿਸੇ ਵੇਲੇ ਅਕਾਲੀਆਂ ਦੀ ਗੌਰਮੈਂਟ ਸੀ ਉਹ 179 ਦਿਨ ਵੀ ਉਹਨਾਂ ਨੇ ਓਵਰ ਡਰਾਫਟ 'ਤੇ ਚੱਲੀ ਮਤਲਬ ਹੱਥ ਆਧਾਰ 'ਤੇ ਚੱਲੀ ਪੈਸਾ ਇੱਕ ਵੀ ਨਹੀਂ ਸੀ ਕੋਲ ਅਤੇ ਇਹ ਕਿਸਮ ਦੀਆਂ ਕੁਛ ਤਾਂ ਉਹਨਾਂ ਨੇ ਮੇਰਾ ਖਿਆਲ ਆ ਕਿ ਕੰਸੋਲੀਡੇਸ਼ਨ ਜਿਹੜੀ ਆ ਕੀਤੀ ਆ ਉਹ ਜਿਹੜੀ ਬਜਟ ਵਿੱਚ ਵੀ ਰਿਫਲੈਕਟ ਹੋ ਰਹੀ ਹੈ ਪਰ ਇਹ ਗੱਲ ਜਿਹੜੀ ਜਗਵੰਤ ਜੀ ਕਹਿ ਰਹੇ ਆ ਉਹ ਹੈ ਕਿ ਬੇਸਿਕਲੀ ਜੇ ਰੀਓਰੀਐਂਟੇਸ਼ਨ ਗੌਰਮੈਂਟ ਆਪਣੇ ਆਪ ਨੂੰ ਨਹੀਂ ਕੱਢਦੀ ਇਹ ਕੀ ਹੁੰਦਾ ਕਿ ਸਾਰੇ ਹੈਡਸ ਪਹਿਲਾਂ ਹੀ ਬਣੇ ਹੋਏ ਆ ਉਹਦੇ 'ਚ ਕੋਈ ਫਿਗਰ ਉੱਪਰ ਕਰਦੀ ਕੋਈ ਥੱਲੇ ਕਰਦੀ ਕੋਈ ਦਿਖਾਲਣ ਲਈ ਉੱਧਰ ਨੂੰ ਲੈ ਗਏ ਕੁਝ ਉੱਧਰ ਲੈ ਗਏ ਉਹ ਚੱਲੀ ਜਾਂਦਾ ਔਰ ਸਰਕਾਰ ਇੱਕ ਤੋਂ ਬਾਅਦ ਦੂਜੀ ਤੋਂ ਬਾਅਦ ਤੀਜੀ ਉਸੇ ਨੂੰ ਗਾਂਹ ਤੋਂ ਗਾਂਹ ਤੋਰੀ ਜਾਂਦੇ ਸਵਾਲ ਆ ਇੱਥੇ ਕਿ ਪਾਥ ਬ੍ਰੇਕਿੰਗ ਕੰਮ ਚਾਹੀਦਾ ਹੁਣ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਜੇ ਬਜਟ ਨੂੰ ਦੇਖਣਾ ਪਵੇ ਦੋ ਤਰੀਕੇ ਨਾਲ ਤੁਸੀਂ ਦੇਖ ਸਕਦੇ ਇੱਕ ਤਾਂ ਦੇਖ ਸਕਦੇ ਜਿਹੜੀਆਂ ਪਹਿਲੀਆਂ ਸਰਕਾਰਾਂ ਸੀਗੀਆਂ ਇਹਨਾਂ ਦੀ ਆਪਣੀ ਨਹੀਂ ਇਹਦੇ ਤੋਂ ਪਹਿਲਾਂ ਦੀਆਂ ਸਰਕਾਰਾਂ ਸੀ ਅਕਾਲੀ BJP ਦੀ ਉਹਦੇ ਮੁਕਾਬਲੇ ਇਹ ਬਜਟ ਕਿਹੋ ਜਿਹਾ ਅਤੇ ਮੈਨੂੰ ਲੱਗਦਾ ਉਹਦੇ ਨਾਲੋਂ ਤਾਂ ਬੈਟਰ ਬਜਟ ਲੱਗਦਾ ਹੈਗਾ ਕਿਉਂਕਿ ਉਦੋਂ ਜਿਹੜਾ ਆ ਕੁਛ ਮਿਸਹੈਂਡਲਿੰਗ ਉਸ ਕਿਸਮ ਦੀ ਬਜਟ ਦੀ ਜ਼ਰੂਰ ਹੋਈ ਹੈ ਇਹ ਤਾਂ ਇੱਥੋਂ ਤੱਕ ਮਨਪ੍ਰੀਤ ਕਹਿ ਰਿਹਾ ਸੀਗਾ ਕਿ ਜਾਣ 7,000 ਕਰੋੜ ਰੁਪਈਏ ਦੇ ਬੇਲੀ ਕਲੀਅਰ ਨਹੀਂ ਸੀ ਕੀਤੇ ਨਹਿਰੇ ਦੇ ਹਾਂ 700 ਕਰੋੜ ਦੇ ਆਹੋ ਚਲੋ 7,800 ਕਰੋੜ ਹੋ ਗਿਆ 7 ਹੋ ਗਿਆ 8 ਹੋ ਗਿਆ ਮਤਲਬ ਬਹੁਤ ਵੱਡਾ ਅਮਾਊਂਟ ਸੀ ਤੇ 31,000 ਕਰੋੜ ਜਿਹੜਾ ਸੀਗਾ ਉਹ ਵੈਸੇ ਆ ਗਿਆ ਜਿਹੜਾ ਉਹ CCL ਵਾਲਾ ਹਾਂਜੀ CCL ਵਾਲਾ ਇਸ ਕਰਕੇ ਉਹਨਾਂ ਦੀਆਂ ਇਹ ਗੱਲਾਂ ਸੀ ਵੀ ਮਿਸਹੈਂਡਲਿੰਗ ਕੁਛ ਨਾ ਕੁਛ ਇਹੋ ਜਿਹੀਆਂ ਚੁਣੌਤੀਆਂ ਸੀਗੀਆਂ ਉਹਦੇ 'ਚੋਂ ਅਸੀਂ ਪਰ ਸਵਾਲ ਇਹ ਹੈ ਕਿ ਜੋ ਕਾਂਗਰਸ ਨੇ ਆਹ ਜਿਹੜਾ ਪੇਪਰ ਮੈਂ ਲੈ ਕੇ ਫਿਰਦਾ ਵਾਂ ਅਮਰਿੰਦਰ ਸਿੰਘ ਦੇ 9 ਵਾਅਦੇ ਇਹ ਜਿਹੜਾ ਪਹਿਲੇ ਹੀ ਪੇਜ ਦੇ ਉੱਤੇ ਜਿਹੜੇ ਲਾਏ ਹੋਏ ਆ ਆਹ 9 ਵਾਅਦੇ ਜਿਹੜੇ ਆ 9 ਲੋਕਾਂ ਨਾਲ ਕੀਤੇ ਉਹਦੇ 'ਚੋਂ ਤਾਂ ਇੱਕ ਵੀ ਪੂਰਾ ਨਹੀਂ ਹੁੰਦਾ ਕਿਤੇ ਨੇੜੇ ਤੇੜੇ ਸ਼ੁਰੂਆਤ ਵੀ ਨਹੀਂ ਕਈਆਂ ਦੇ ਵਾਅਦਿਆਂ ਦੀ ਤਾਂ ਸ਼ੁਰੂਆਤ ਵੀ ਨਹੀਂ ਹੋਈ ਇਸ ਕਰਕੇ ਜਿਹੜਾ 129 ਪੇਜ ਦਾ ਲੋਕਾਂ ਦੇ ਹੱਥ ਵਿੱਚ ਕਾਂਗਰਸ ਨੇ ਮੈਨੀਫੈਸਟੋ ਫੜਾਇਆ ਸੀ ਜੇ ਉਹਦੇ ਮੁਤਾਬਕ ਦੇਖਿਆ ਜਾਏ ਤਾਂ ਊਠ ਦੇ ਮੂੰਹ 'ਚ ਜੀਰਾ ਇਸ ਕਰਕੇ ਸਵਾਲ ਇਹ ਹੁੰਦਾ ਕਿ ਜੇ ਕਾਂਗਰਸ ਮੇਰਾ ਖਿਆਲ ਹੈ ਕਿ ਮੌਕਾ ਮਿਲਿਆ ਆ 10 ਸਾਲਾਂ ਬਾਅਦ ਤੇ ਇਹਨਾਂ ਨੂੰ ਬੇਸਿਕਲੀ ਕੋਈ ਬ੍ਰੇਕ ਥਰੂ ਕਰਨਾ ਚਾਹੀਦਾ ਉਹ ਕੀ ਹੋ ਸਕਦਾ ਹੁਣ ਇਹ ਬਿਲਕੁਲ ਠੀਕ ਹੈ ਕਿ ਜੇ ਪੈਸਾ ਆਊਗਾ ਨਹੀਂ ਤਾਂ ਖਰਚਣਾ ਕਿੱਥੋਂ ਆ ਪੱਲੇ ਨਹੀਂ ਧੇਲਾ ਕਰਦੀ ਫਿਰਦੀ ਮੇਲਾ ਮੇਲਾ ਰੈਵੇਨਿਊ ਆਉਣ ਵਾਲੇ ਜਿਹੜੇ ਤਰੀਕੇ ਆ ਉਹ ਇੰਡਸਟਰੀ ਹੋ ਸਕਦੀ ਆ ਇੰਡਸਟਰੀ ਐਡੀ ਈਜ਼ੀ ਨਹੀਂ ਆਊਗੀ ਖੇਤੀ 'ਚੋਂ ਰੈਵੇਨਿਊ ਜਨਰੇਟ ਨਹੀਂ ਹੋ ਸਕਦਾ ਖੇਤੀ ਵਾਲਿਆਂ ਨੂੰ ਤਾਂ ਦੇਣਾ ਪਊ ਕਿਉਂਕਿ ਖੇਤੀ ਸਾਰੀ ਦੁਨੀਆ 'ਚ ਘਾਟੇ ਬੰਦਾ ਸੌਦਾ ਫਿਰ ਉੱਥੋਂ ਪਾਪੂਲੇਸ਼ਨ ਨੂੰ ਕੱਢਣ ਲਈ ਇਹਨਾਂ ਨੂੰ ਐਜੂਕੇਸ਼ਨ ਅਤੇ ਹੈਲਥ ਅਤੇ ਇਹ ਸਾਰੀਆਂ ਚੀਜ਼ਾਂ ਬੜੀਆਂ ਮਜ਼ਬੂਤ ਕਰਨੀਆਂ ਚਾਹੀਦੀਆਂ ਲੈ ਉਹਦੇ 'ਚ ਐਜੂਕੇਸ਼ਨ ਦੇ ਵਿੱਚ ਸਿਰਫ ਇਹਨਾਂ ਨੇ 9.75% ਵਧਾਇਆ ਅਤੇ ਸਿਹਤ ਵਿੱਚ 10% ਜਦਕਿ ਮੈਂ ਕੈਲਕੂਲੇਟ ਕਰ ਰਿਹਾ ਸੀ ਕਿ ਪਿਛਲੇ ਸਾਲ ਦੇ ਬਜਟ ਵਿੱਚ ਵੀ ਇਕੱਲਾ ਐਜੂਕੇਸ਼ਨ ਲਈ 30,000 ਕਰੋੜ ਰੁਪਈਆ ਚਾਹੀਦਾ 6% ਆਫ ਪੰਜਾਬ ਸਟੇਟ ਡੋਮੈਸਟਿਕ ਪ੍ਰੋਡਕਸ਼ਨ ਜਿਹੜੀ ਹੁੰਦੀ ਆ ਗਰੋਸ ਸਟੇਟ ਡੋਮੈਸਟਿਕ ਪ੍ਰੋਡਕਸ਼ਨ ਉਹਦਾ ਚਾਹੀਦਾ ਸੀ ਉਹ ਕਿਤੇ ਨਹੀਂ ਨੇੜੇ ਤੇੜੇ ਵੀ ਨਹੀਂ ਹੈਗਾ ਇਸ ਇਹਦੇ 'ਚ ਐਬਸੋਲਿਊਟ ਫਿਗਰ ਵੀ ਨਹੀਂ ਦਿੱਤੀ ਪਰਸੈਂਟੇਜ ਦੇ ਦਿੱਤੀ
ਹੈ ਹੁਣ ਜੇ ਐਬਸੋਲਿਊਟ ਹੋਵੇ ਤਾਂ ਸਾਨੂੰ ਵੀ ਪਤਾ ਲੱਗੇ ਕਿ ਕੀ ਹੈਗੀ ਉਹ ਵਾਧਾ ਬੜਾ ਮਾਰਜਨਲ ਹੈਗਾ ਪਰ ਵੇਖਣ ਨੂੰ ਐਂ ਲੱਗਦਾ ਕਿ ਬਜਟ ਬੜਾ ਕੰਸਿਸਟੈਂਟ ਹੈਗਾ ਕੁਛ ਗੱਲਾਂ ਚੰਗੀਆਂ ਨਵੀਆਂ ਜ਼ਰੂਰ ਕੀਤੀਆਂ ਆ ਜਿਵੇਂ ਕਿ ਅਰਬਨ ਇੰਡੀਆ ਦੇ ਵਿੱਚ ਇੰਪਲਾਇਮੈਂਟ ਸ਼ੁਰੂ ਕੀਤੀ ਮਨਰੇਗਾ ਦੀ ਤਰਜ਼ ਦੇ ਉੱਤੇ ਮੇਰਾ ਕੰਮ ਮੇਰਾ ਮਾਣ ਇਹੋ ਜਿਹੀ ਕੋਈ ਗੱਲ ਕੀਤੀ ਕੁਝ ਜਿਹੜੇ ਬੜਾ ਵੱਡਾ ਬਜਟ 4,800 ਰੁਪਈਆ ਚਾਰ ਸ਼ਹਿਰਾਂ ਨੂੰ ਪਾਣੀ ਨਹਿਰ ਦਾ ਪਹੁੰਚਾਉਣ ਲਈ ਚਾਰ ਜਿਹੜੇ ਵੱਡੇ ਸ਼ਹਿਰ ਆ ਅੰਮ੍ਰਿਤਸਰ ਜਲੰਧਰ ਲੁਧਿਆਣਾ ਤੇ ਪਟਿਆਲਾ ਇਹ ਜੇ ਆ ਜਾਵੇ ਹੁਣ ਪਤਾ ਨਹੀਂ ਇਹ ਕਾਗਜ਼ਾਂ 'ਚ ਰਹੂਗਾ ਕਿ ਕਿੱਥੇ ਆਊਗਾ ਪਰ ਇਹ ਇੱਕ ਵੱਡਾ ਜ਼ਰੂਰ ਕੁਛ ਵਧੀਆ ਸਟੈਪ ਲੱਗ ਰਹੇ ਨੇ ਕੁਛ ਚੰਗੇ ਨੇ ਕੁਛ ਮਾੜੇ ਨੇ ਵਡਾਲਾ ਸਾਹਿਬ ਤੁਸੀਂ ਕੁਛ ਕਹਿਣਾ ਚਾਹ ਰਹੇ ਸੀਗੇ ਪਰ ਸਵਾਲ ਤੁਹਾਡੇ ਵੱਲ ਵੀ ਆਉਂਦਾ ਜਦੋਂ ਤੁਸੀਂ ਕਹਿੰਦੇ ਹੋ ਸਰਕਾਰ ਦਾ ਬਜਟ ਕੁਛ ਦੇ ਨਹੀਂ ਰਿਹਾ ਤਾਂ ਗਲਤੀਆਂ ਤੁਹਾਡੇ ਵਾਲੀ ਸਰਕਾਰ ਦੀਆਂ ਵੀ ਨੇ ਤੁਹਾਡੀ ਪਾਰਟੀ ਦੀ ਸਰਕਾਰ ਦੀਆਂ ਗਲਤੀਆਂ ਨੂੰ ਭੁਗਤਣਾ ਪੈ ਰਿਹਾ 31,000 ਦਾ ਰੋਣਾ ਹਜੇ ਤੱਕ ਵੀ ਮਨਪ੍ਰੀਤ ਬਾਦਲ ਰੋਈ ਜਾਂਦੇ ਆ ਦੇਖੋ ਜੀ ਜੇ ਆਪਾਂ ਹੁਣ ਉਹੀ ਪੁਰਾਣੀ ਸਰਕਾਰ ਦੀਆਂ ਹੀ ਗੱਲਾਂ ਕਰੀ ਜਾਵਾਂਗੇ ਇਹ ਸਰਕਾਰ ਨੂੰ ਬਣਿਆ ਨੂੰ 2 ਸਾਲ ਹੋ ਗਏ ਆ ਤੇ 2 ਸਾਲ ਦਾ ਟਾਈਮ ਇਹ ਕਾਫੀ ਹੁੰਦਾ ਇੱਕ ਸਟੇਟ ਨੂੰ ਸਟੇਬਲਾਈਜ਼ ਕਰਨਾ ਜਾਂ ਉਹਦੀ ਆਮਦਨ ਵਧਾਉਣੀ ਜਾਂ ਉਹਦਾ ਮਾਲੀਆ ਕਰ ਕਾਇਮ ਕਰਨਾ ਬੜਾ ਟਾਈਮ ਹੈ ਮਨਪ੍ਰੀਤ ਸਿੰਘ ਬਾਦਲ ਕੋਲ 2 ਸਾਲ ਦਾ ਪਰ ਜੇ ਆਪਾਂ ਅਸਲੀ ਜਿਹੜੀ ਹੈਗੀ ਆ ਇਸ ਬਜਟ ਦੀ ਗੱਲ ਕਰੀਏ ਆ ਇਹਨਾਂ ਨੇ ਕੀਤੀ ਆ ਜੀ ਪ੍ਰੋਫੈਸਰ ਸਾਹਿਬ ਨੇ ਜਿਹੜਾ ਨਹਿਰਾਂ ਦਾ ਪਾਣੀ ਦੇਣਾ ਸ਼ਹਿਰਾਂ ਨੂੰ 4,800 ਕਰੋੜ ਉਹਨਾਂ ਉਹਦਾ ਟਾਰਗੇਟ ਮੰਨਿਆ ਵੀ ਇੰਨੇ ਪੈਸੇ ਸਾਨੂੰ ਚਾਹੀਦੇ ਆ ਤੇ ਰੱਖਿਆ ਕਿੰਨਾ ਸਿਰਫ 200 ਕਰੋੜ ਇਹ ਪਿਛਲੇ ਸਾਲ ਵੀ ਸੁਣਦੇ ਸੀ ਇਸ ਸਾਲ ਵੀ ਸੁਣਦੇ ਹਾਂ ਪਿਛਲੇ ਸਾਲ ਵੀ ਸੁਣਦੇ ਸੀਗੇ ਵੀ 5 ਕਾਲਜ ਅਸੀਂ ਖੋਲਣ ਜਾ ਰਹੇ ਹਾਂ ਐਤਕੀ ਉਹ 10 ਕਾਲਜ ਕਰਤੇ ਆ ਕਿਤੇ ਐਜੂਕੇਸ਼ਨ ਦੇ ਵਿੱਚ ਕੋਈ ਇਹਨਾਂ ਨੇ ਆਪਣੇ ਫਿਗਰ ਨਹੀਂ ਦੱਸੀ ਵੀ ਕਿੰਨੇ 1,000 ਕਰੋੜ ਅਸੀਂ ਆਪਣੇ ਸਿੱਖਿਆ ਦੇ ਉਹ ਖੇਤਰ 'ਚ ਰੱਖਾਂਗੇ ਐਬਸੋਲੂਟਲੀ ਇਹ ਬਿਲਕੁਲ ਇਹਨਾਂ ਗੱਲ ਸਹੀ ਆਖੀ ਹੈ ਜੀ ਪ੍ਰੋਫੈਸਰ ਸਾਹਿਬ ਨੇ ਸੋ ਇਹ ਗੱਲਾਂ ਇਹ ਸਾਰਾ ਸਵੈ ਸਾਹਿਬ ਇਹ ਕੀ ਕਰੀ ਜਾ ਰਹੇ ਹੋ ਤੀਜਾ ਬਜਟ ਸੀਗਾ ਇਹ ਇਸ ਤੋਂ ਬਾਅਦ 2 ਬਜਟ ਹੋਰ ਆਉਣਗੇ ਕੀ ਤੁਸੀਂ 2022 ਵਿੱਚ ਕਿਤੇ ਇਹ ਤਾਂ ਨਹੀਂ ਵੀ ਅਸੀਂ ਵੀ ਪਹਿਲਾਂ ਵਾਲੀ ਸਰਕਾਰ ਵਾਂਗ ਸਾਰਾ ਕੁਛ ਅਗਲੀ ਸਰਕਾਰ 'ਤੇ ਛੱਡ ਕੇ ਸਾਫ਼ ਹੋ ਜਾਵਾਂਗੇ ਨਹੀਂ ਨਹੀਂ ਦੇਖੋ ਇਹ ਜੋ ਗੱਲ ਹੋ ਰਹੀ ਹੈ ਨਾ ਜੀ ਫੈਕਟਸ 'ਤੇ ਨਹੀਂ ਹੋ ਰਹੀ ਗੱਲ ਇਹ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਜਿਸ ਹਾਲਾਤ ਦੇ ਵਿੱਚੋਂ ਪਹਿਲਾਂ ਜਿਹੜੇ ਪੁਰਾਣੇ ਟੋਏ ਪੁੱਟੇ ਹੋਏ ਸੀ ਨਾ ਜੀ ਇਹ ਮੈਂ ਨਹੀਂ ਕਹਿ ਰਿਹਾ ਇਹ 15ਵੇਂ ਫਾਈਨਾਂਸ ਕਮਿਸ਼ਨ ਦਾ ਜਿਹੜਾ ਚੇਅਰਮੈਨ ਹੈ ਐਨ ਕੇ ਸਿੰਘ ਦਾ ਮੋਦੀ ਗਵਰਨਮੈਂਟ ਦਾ ਉਹ ਥੋੜ੍ਹੇ ਦਿਨ ਪਹਿਲਾਂ ਪੰਜਾਬ 'ਚ ਆਇਆ ਸੀ ਜਿਹਦੇ ਨਾਲ ਅਸੀਂ 31,000 ਕਰੋੜ ਦੀ ਗੱਲ ਕੀਤੀ ਕਿ ਇਹਨੂੰ ਸੈਟਲ ਕਰੋ ਇਹ ਸਾਨੂੰ ਬਹੁਤ ਪੰਜਾਬ ਦੇ ਸਾਰੇ ਬਜਟ ਨੂੰ ਹਿਲਾ ਦਿੰਦਾ ਹੈ ਇਹ ਕਾਰਨ ਹੈਗੀ ਹੈ ਅਤੇ ਉਹਨੇ ਤਾਰੀਫ ਕੀਤੀ ਹੈ ਕਿ ਜੇ ਪੰਜਾਬ ਦੇ ਵਿੱਚ ਇਹ ਕਾਂਗਰਸ ਸਰਕਾਰ ਅਤੇ ਇਹਦਾ ਜਿਹੜਾ ਫਾਈਨਾਂਸ ਮਿਨਿਸਟਰ ਹੈ ਮਨਪ੍ਰੀਤ ਸਿੰਘ ਬਾਦਲ ਹੈ ਜਿਵੇਂ ਇਹ ਸੰਜਮ ਨਾਲ ਇਹ ਤਰੀਕੇ ਨਾਲ ਚੱਲ ਰਹੇ ਨੇ ਜੋ ਇਹਨਾਂ ਨੇ ਪੰਜਾਬ ਨੂੰ ਉਸ ਖੂਹ ਚੋਂ ਬਾਹਰ ਆਉਣ ਦੀ ਕੋਸ਼ਿਸ਼ ਕੀਤੀ ਹੈ ਤੇ ਕਾਫੀ ਹੱਦ ਤੱਕ ਕਾਮਯਾਬ ਹੋਏ ਨੇ ਸੰਜਮ ਦਾ ਮਤਲਬ ਉਹਨਾਂ ਨੇ ਸਮਝਿਆ ਸੀ ਸੰਜਮ ਮਤਲਬ ਇਹ ਹੈਗਾ ਜਿੱਥੇ ਛੱਡ ਕੇ ਗਏ ਸੀ ਉੱਥੇ ਖੜੇ ਸਾਡਾ ਸੰਜਮ ਨਹੀਂ ਨਹੀਂ ਸੰਜਮ ਦਾ ਮਤਲਬ ਇਹ ਹੈਗਾ ਕਿ ਸੰਗਤ ਦਰਸ਼ਨਾਂ ਦੇ ਵਿੱਚ ਕਰੋੜਾਂ ਰੁਪਏ ਉਡਾ ਦਿਓ ਇੱਧਰ ਨੂੰ ਉਡਾ ਦਿਓ ਉੱਧਰ ਨੂੰ ਉਡਾ ਦਿਓ ਕੋਈ ਜ਼ਿੰਮੇਵਾਰੀ ਨਹੀਂ ਸੀ ਤੁਸੀਂ ਦੇਖੋ ਇੱਥੇ ਐਜੂਕੇਸ਼ਨ ਔਰ ਹੈਲਥ ਤੇ ਐਬਸੋਲਿਊਟ ਸੁਣੋ ਤੁਸੀਂ ਕਾਫੀ ਬੋਲੇ ਸੁਣੋ ਟੋਟਲ ਕਰੋੜ ਕਿੰਨਾ ਹੈ ਇਹਨਾਂ ਦੇ ਸਮੇਂ ਇਹ ਅੰਕੜੇ ਨੇ ਜੇ ਮੈਂ ਗੱਲ ਤੋਂ ਦੱਸ ਦਿਓ ਮੈਨੂੰ ਤੁਸੀਂ ਆਪਣੀ ਆਪਣੇ ਦੱਸ ਦੇ ਰਿਹਾ ਜੀ 2 ਸਾਲ ਪੁਰਾਣੀ ਗੱਲ ਕਰ ਲਈ ਕਰਦੇ ਹੋ ਜਿਹੜਾ ਫਿਸਕਲ ਡੈਫਿਸਿਟ ਸੀਗਾ 12.36 ਸੀਗਾ ਇਹਨਾਂ ਦਾ ਬ੍ਰੇਕਅਪ ਦੇ ਰਿਹਾ 261 ਕਰੋੜ ਸਮਾਰਟ ਸਕੂਲ ਬਣਾਉਣ ਵਾਸਤੇ 1,268 ਕਰੋੜ SC/BC ਸਟੂਡੈਂਟਸ ਵਾਸਤੇ 15 ਕਰੋੜ ਰੁਪਇਆ ਸੁਣ ਲਓ ਇੱਦਾਂ ਕਰੋ ਜੀ ਸੁਣ ਲਓ 15 ਕਰੋੜ ਰੁਪਇਆ ITI ਵਾਸਤੇ ਜੇ 15 ਖੋਲਣੀਆਂ ਨੇ 3 ਮੈਡੀਕਲ ਕਾਲਾਂ ਵਾਸਤੇ 189 ਕਰੋੜ ਓਪਨ ਯੂਨੀਵਰਸਿਟੀ ਪਟਿਆਲਾ ਵਾਸਤੇ 5 ਕਰੋੜ 387 ਕਰੋੜ ਹੈਗਾ ਜਿਹੜਾ ਸਕੂਲ ਦੇ ਇੰਗਲਿਸ਼ ਮੀਡੀਅਮ ਜਿਹੜੇ ਬਣਾਉਣੇ ਸੀ ਉਹਨਾਂ ਵਾਸਤੇ ਤੇ ਇੱਕ ਹੈਗਾ ਜੀ ਤੁਸੀਂ 238 ਕਰੋੜ ਸਕਾਲਰਸ਼ਿਪ ਦਾ 5 ਕਰੋੜ ਹੈਗਾ ਗਵਰਨਮੈਂਟ ਕਾਲਜ ਮਲੇਰਕੋਟਾ ਜਿਹੜਾ ਉਹਦੇ ਬੱਚਿਆਂ ਵਾਸਤੇ ਜਿਨ੍ਹਾਂ ਨੇ ਪੜ੍ਹਾਉਣ ਲਈ ਜਾਣਾ ਹੈ ਉਹਨਾਂ ਲਈ ਕੁਝ ਰੱਖਿਆ 36 ਕਰੋੜ ਮੈਨੂੰ ਤੁਸੀਂ ਮੰਗ ਆਪਣੇ ਮੰਗ ਰਹੇ ਮੈਂ ਦੇ ਰਿਹਾ ਠੀਕ ਹੈ ਨਾ ਜੀ ਤੇ 50 ਕਰੋੜ ਟੋਟਲ ਸਾਨੂੰ ਅੰਕੜਾ ਕਿੱਥੇ ਮਿਲੇਗਾ 1,268 ਕਰੋੜ ਦਿਆਂ ਮੈਂ
ਅਸੀਂ ਲੋਕਾਂ ਜੇ ਰਾਹ ਦਿੱਤੀ ਤਾਂ ਇਹ ਤਾਂ ਤੁਸੀਂ ਤਾਰੀਫ ਕਰਨ ਦੀ ਬਜਾਏ ਤੁਸੀਂ ਜਿਹੜਾ ਅੱਛਾ ਕੰਮ ਹੈ ਅਸੀਂ ਰੈਵਨਿਊ ਵਾਲੇ ਪਾਸੇ ਵੀ ਜਾਵਾਂਗੇ ਨਾ ਰੈਵਨਿਊ ਕਿਵੇਂ ਇਕੱਠਾ ਕਰੋਗੇ ਫਿਰ ਰੈਵਨਿਊ ਦੇਖੋ ਰੈਵਨਿਊ ਜਿਹੜਾ ਹੈਗਾ ਜੀਐਸਟੀ ਦੇ ਲੱਗਣ ਨਾਲ ਦੋ ਬਹੁਤ ਵੱਡੇ ਜਿਹੜੇ ਘਾਤਕ ਹਮਲੇ ਜਿਹੜੇ ਹੈਗੇ ਨੇ ਕਿਉਂਕਿ ਇਕੱਲੀ ਸਟੇਟ ਅੱਜ ਦੇ ਦਿਨ ਦੇ ਵਿੱਚ ਸਾਡਾ ਹੈਗਾ ਸਿਸਟਮ ਜਿਹੜਾ ਹੈਗਾ ਫੈਡਰਲ ਦੀ ਬਜਾਏ ਯੂਨਿਟਰੀ ਪਾਸੇ ਜਾ ਰਿਹਾ ਹੈ ਦੋ ਵੱਡੇ ਜਿਹੜੇ ਅਟੈਕ ਨੇ ਐਕਸਪਰਟ ਬੈਠੇ ਨੇ ਡੀਮੋਨੇਟਾਈਜੇਸ਼ਨ ਜਿਹਦਾ ਬਹੁਤ ਵੱਡਾ ਘਾਤਕ ਹਮਲਾ ਕਿਸਾਨਾਂ ਨੂੰ ਚਲੋ ਠੀਕ ਹੈ ਤੁਸੀਂ ਡਿਫੈਂਸ ਕਰੋਗੇ ਸਰਕਾਰ ਨੂੰ ਕਰੋਗੇ ਅਸੀਂ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਡਾਕਟਰ ਜਗਵੰਤ ਸਿੰਘ ਕੋਲ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਇਹ ਰੈਵਨਿਊ ਵਧ ਰਿਹਾ ਹੈ ਰੈਵਨਿਊ ਘਟ ਰਿਹਾ ਹੈ ਟੈਕਸ ਵਧ ਰਿਹਾ ਟੈਕਸ ਘਟ ਰਿਹਾ ਇੱਕ ਛੋਟਾ ਬ੍ਰੇਕ ਲੈ ਰਿਹਾ ਇੱਕ ਛੋਟਾ ਬ੍ਰੇਕ ਮੈਂ ਲੈ ਰਿਹਾ ਬ੍ਰੇਕ ਤੋਂ ਬਾਅਦ ਵਾਪਸ ਆ ਰਿਹਾ ਵਾਪਸ ਆ ਕੇ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਟੈਕਸ ਇੱਕ ਪਾਸੇ ਘੱਟ ਕਰ ਰਹੀ ਹੈ ਸਰਕਾਰ ਦੂਜੇ ਪਾਸੇ ਅਸੀਂ ਇਹ ਕਹੀ ਵੀ ਸਾਡੇ ਕੋਲ ਰੈਵਨਿਊ ਨਹੀਂ ਆ ਰਿਹਾ ਇਸ ਨੂੰ ਕਿਸ ਤਰੀਕੇ ਨਾਲ ਸਮਝਿਆ ਜਾਵੇ ਇੱਕ ਛੋਟਾ ਬ੍ਰੇਕ ਲੈ ਰਿਹਾ ਛੇਤੀ ਵਾਪਸ ਆਉਣਾ ਵੋਟ ਬੈਂਕ ਦਾ ਬਜਟ ਕੀ ਅੱਜ ਪੇਸ਼ ਕੀਤਾ ਗਿਆ ਪੰਜਾਬ ਵਿਧਾਨ ਸਭਾ ਵਿੱਚ ਜਿਸ ਦੇ ਵਿੱਚ ਅੰਕੜੇ ਵੀ ਪੂਰੇ ਨਹੀਂ ਹੈਗੇ ਔਰ ਉਸ ਬਜਟ ਨੂੰ ਲੈ ਕੇ ਸਵਾਲ ਇੱਕੋ ਚੁੱਕਿਆ ਜਾ ਰਿਹਾ ਕਿ ਮਾਲੀ ਵਰੇ 2019-20 ਦੇ ਲਈ ਪੰਜਾਬ ਦਾ ਬਜਟ ਕਿਸ ਦੇ ਸੁਪਨੇ ਪੂਰੇ ਕਰੇਗਾ ਕੀ ਇਹ ਸਰਕਾਰ ਦੇ ਸੁਪਨੇ ਪੂਰੇ ਕਰੇਗਾ ਨਵੀਂ ਸਰਕਾਰ ਬਣਾਉਣ ਦਾ ਸੁਪਨਾ ਜਿਹੜਾ ਹੈਗਾ ਉਹ ਪੂਰੇ ਕਰੇਗਾ ਸੈਂਟਰ ਤੱਕ ਜਾਣ ਦਾ ਸੁਪਨਾ ਪੂਰਾ ਕਰੇਗਾ ਇਹ ਕਿਹੜਾ ਸੁਪਨਾ ਪੂਰਾ ਕਰੇਗਾ ਕਿਸਾਨਾਂ ਦੇ ਸੁਪਨੇ ਪੂਰੇ ਕਰੇਗਾ ਬੇਰੁਜ਼ਗਾਰਾਂ ਦੇ ਸੁਪਨੇ ਪੂਰੇ ਕਰੇਗਾ ਪੰਜਾਬ ਵਿੱਚ ਕਿਹੜੇ ਖਿੱਤੇ ਦੇ ਸੁਪਨੇ ਮੁਕੰਮਲ ਹੋਣਗੇ ਕਿਹੜੇ ਖਿੱਤਾ ਅਜਿਹਾ ਹੈਗਾ ਜਿਹੜਾ ਇਹ ਕਹੇਗਾ ਕਿ ਮੇਰਾ ਸੁਪਨਾ ਇਸ ਬਜਟ ਨੇ ਪੂਰਾ ਕਰ ਦਿੱਤਾ ਇਹ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰ ਰਿਹਾ ਡਾਕਟਰ ਜਗਵੰਤ ਸਿੰਘ ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿ ਅਸੀਂ ਰੈਵਨਿਊ ਜਿਹੜਾ ਹੈਗਾ ਉਹ ਸਾਡੇ ਕੋਲ ਆ ਨਹੀਂ ਰਿਹਾ ਦੂਜੇ ਪਾਸੇ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਵੈਟ ਜਿਹੜਾ ਹੈਗਾ ਇੱਕ ਬਹੁਤ ਵੱਡਾ ਸੋਰਸ ਸੀਗਾ ਜਿਸ 'ਤੇ ਸਰਕਾਰ ਦਾ ਹੀ ਹੱਥ ਸੀਗਾ ਸਰਕਾਰ ਦੇ ਹੱਥ ਵਿੱਚ ਸੀਗਾ ਉਸ ਨੂੰ ਘੱਟ ਕਰ ਰਹੀ ਹੈ ਇਸ ਨੂੰ ਅਸੀਂ ਦੋਵੇਂ ਚੀਜ਼ਾਂ ਨੂੰ ਪੈਰਲਰ ਰੱਖ ਕੇ ਦੇਖੀਏ ਕਿ ਨਾ ਦੇਖੀਏ ਨਹੀਂ ਜਿਹੜਾ ਤਾਂ ਤੁਹਾਡੀ ਜਿਹੜੀ ਗੱਲਬਾਤ ਤੁਸੀਂ ਕਹੀ ਮੈਂ ਉਸ ਵੱਲ ਕਹਾਂ ਕਿ ਡੀਜ਼ਲ ਅਤੇ ਜਿਹੜਾ ਵੈਟ ਵਗੈਰਾ ਆ ਉਹ ਪੰਜਾਬ 'ਚ ਬਹੁਤ ਜ਼ਿਆਦਾ ਸੀ ਔਰ ਉਹਦੇ ਨਾਲ ਹੋ ਸਕਦਾ ਕਿ ਘਟਾਉਣ ਦੇ ਨਾਲ ਜਿਹੜਾ ਬੰਦਾ ਦੂਰ ਤੋਂ ਵੀ ਜਿਹਨੂੰ ਬਾਰਾ ਖਾਂਦਾ ਸੀ ਵੀ ਚੰਡੀਗੜ੍ਹ ਆ ਕੇ ਜਾਂ ਹਰਿਆਣੇ ਜਾਂ ਰਾਜਸਥਾਨ ਜਾ ਕੇ ਡੀਜ਼ਲ ਲੈ ਲਈਏ ਉਹਨੂੰ ਡਿਸਟੈਂਸ ਨੂੰ 19-19 ਸੂਟ ਨਾ ਕਰੇ ਤਾਂ ਉਹਦੇ ਨਾਲ ਇਹਨਾਂ ਦੇ ਰੈਵਨਿਊ ਸੇਲਸ ਵੱਧ ਸਕਦੀਆਂ ਅਤੇ ਹੋ ਸਕਦਾ ਕਿ ਉਸ ਵਿੱਚ ਬਹੁਤਾ ਘਾਟਾ ਨਾ ਹੋਵੇ ਮੈਂ ਇਸ ਗੱਲ ਨੂੰ ਉਮੀਦ ਕਰਦਾ ਕਿ ਇਸ ਦੇ ਪਿੱਛੇ ਬਹੁਤ ਸੋਚ ਸਮਝ ਕੇ ਕੈਲਕੂਲੇਸ਼ਨ ਦੇ ਕੇ ਗੱਲ ਕੀਤੀ ਗਈ ਹੈ ਅਤੇ ਜੇ ਰਿਲੀਫ ਦਿੱਤਾ ਹੈ ਤਾਂ ਵੈਲਕਮ ਆ ਕਿਉਂਕਿ ਇਹਦਾ ਇੰਡਸਟਰੀ ਅਤੇ ਕਿਸਾਨੀ ਉੱਤੇ ਵੀ ਕੁਛ ਫਰਕ ਜ਼ਿਆਦਾ ਪੈਂਦਾ ਉਸ ਗੱਲ ਨੂੰ ਮੈਂ ਕਹਾਂਗਾ ਕਿ ਠੀਕ ਕੀਤਾ ਬਸ਼ਰਤੇ ਕਿ ਅੱਗੇ ਨੂੰ ਵਧਾਉਣ ਨਾਲ ਪਰ ਅਸਲੀ ਮੁੱਦਾ ਜਿਹੜਾ ਆ ਮੈਂ ਵਾਰ ਵਾਰ ਜਿਹੜੀ ਗੱਲ ਕਹਿੰਦਾ ਕਿ ਰਾਜਸੀ ਪਾਰਟੀਆਂ ਇੱਕ ਦੂਜੇ ਦੀ ਗੱਲ ਕਰਦੀਆਂ ਨੇ ਜਿਹੜੀ ਮੈਂ ਤੁਹਾਨੂੰ ਉਹਦੇ ਐਕਚੁਅਲ ਪਿਕਚਰ ਦੇਣ ਲੱਗਿਆ ਕਿ ਜਦੋਂ GST ਦੇ ਵਿੱਚ ਪੰਜਾਬ ਗਿਆ ਅਕਾਲੀ ਦਲ ਗੌਰਮੈਂਟ ਨੇ ਇੱਕ ਬਹੁਤ ਵੱਡੀ ਗਲਤੀ ਕੀਤੀ ਉਹ ਗਲਤੀ ਕੀ ਸੀ ਹਰੇਕ ਸਟੇਟ ਦਾ ਇੱਕ ਫਰਜ਼ ਬਣਦਾ ਕਿ ਅਸੀਂ GST 'ਚ ਕਿਹੜੀ ਕਿਹੜੀ ਆਈਟਮ ਮਰਜ ਕਰ ਰਹੇ ਹਾਂ ਔਰ ਉਹਦੇ ਨਾਲ ਸਾਡੀ ਰਿਕਵਰੀ ਹੋਏਗੀ ਕਿ ਨਹੀਂ ਹੋਏਗੀ ਇਹਨਾਂ ਨੂੰ ਅਰੁਣ ਜੇਤਲੀ ਨੇ ਗੱਲ ਕਹੀ ਕਿ ਤੁਹਾਡੀ ਕੰਜ਼ੰਪਸ਼ਨ ਸਟੇਟ ਹੈ ਤੁਹਾਨੂੰ ਬੜਾ ਫਾਇਦਾ ਹੋਏਗਾ ਪਰ ਫਾਈਨਲੀ ਕੰਜ਼ੰਪਸ਼ਨ ਸਟੇਟ ਨੂੰ ਫਾਇਦਾ ਨਹੀਂ ਹੋ ਰਿਹਾ ਪਿਛਲੇ ਸਾਲ ਬਜਟ ਤੋਂ ਪਹਿਲਾਂ ਇੱਕ ਚੈਨਲ ਦੇ ਉੱਤੇ ਪ੍ਰੀ ਬਜਟ ਡਿਸਕਸ਼ਨ 'ਤੇ ਮੈਂ ਇਹ ਕਹਿ ਰਿਹਾ ਸੀ ਕਿ ਪੰਜਾਬ ਦਾ ਮੈਨੂੰ ਫਾਇਦਾ ਹੁੰਦਾ ਨਜ਼ਰ ਨਹੀਂ ਆ ਰਿਹਾ ਪਰ ਬਜਟ ਤੋਂ ਬਾਅਦ ਮਨਪ੍ਰੀਤ ਬਾਦਲ ਦੇ ਕੈਪਟਨ ਸਾਹਿਬ ਨੇ ਕਿਹਾ ਸਾਨੂੰ ਬੜਾ ਫਾਇਦਾ ਹੋਇਆ ਮੈਂ ਥੋੜ੍ਹਾ ਜਿਹਾ ਚੁੱਪ ਕੀਤਾ ਕਿ ਹੋ ਸਕਦਾ ਸਰਕਾਰ ਕੋਲ ਅੰਕੜੇ ਉਹ ਸਹੀ ਸਾਬਤ ਹੋਣਗੇ ਪਰ 6 ਮਹੀਨੇ ਬਾਅਦ ਮਨਪ੍ਰੀਤ ਬਾਦਲ ਵੀ ਇਸ ਗੱਲ 'ਤੇ ਪਿੱਟ ਰਹੇ ਸੀ ਅਤੇ ਕੈਪਟਨ ਵੀ ਪਿੱਟ ਰਹੇ ਸੀ ਸਾਨੂੰ GST ਘਾਟਾ ਹੋ ਗਿਆ ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਸਰਕਾਰ ਦੇ ਨਾਲ ਜਿਹੜੀ ਬਿਊਰੋਕ੍ਰੇਸੀ ਕੰਮ ਕਰਦੀ ਆ ਜਿਹਨਾਂ ਨੂੰ ਗਾਈਡ ਕਰਨਾ ਉਹਨਾਂ ਨੇ ਇਹਨੂੰ ਸਹੀ ਸਲਾਹ ਨਹੀਂ ਦਿੱਤੀ 2015-16 ਦਾ ਬਜਟ 17 ਦੇ ਵਿੱਚ ਆ ਕੇ GST ਲਾਗੂ ਹੁੰਦਾ 2015-16 ਦੇ ਬਜਟ ਦੇ ਵਿੱਚ ਐਗਰੀਕਲਚਰ ਪਰਚੇਜ ਟੈਕਸ ਜਿਹੜਾ ਹੈ ਨਾ ਪ੍ਰੋਡਿਊਸਰ ਦਾ ਜਿਹੜਾ ਟੈਕਸ ਹੈ ਉਹ ਪੰਜਾਬ ਦੇ ਬਜਟ ਦਾ 20% ਸੀ ਉਹਨੂੰ GST 'ਚ ਮਰਜ ਕਰਤਾ ਉਹਦੇ ਇਹ ਵਿੱਚ ਪੰਜਾਬ ਨੂੰ ਕੋਈ ਟੈਕਸ ਰਿਕਵਰੀ ਹੋਈ ਨਹੀਂ ਇਸ ਕਰਕੇ ਜਿਹੜੇ 2 ਸਾਲ ਪੂਰੇ ਹੋਣ ਤੱਕ ਤਕਰੀਬਨ ਆ ਰਹੇ GST ਵਿੱਚ ਉਹ ਪੰਜਾਬ ਦੀ ਰਿਕਵਰੀ ਸਭ ਤੋਂ ਘੱਟ ਹੈ ਪਹਿਲੀ ਗੱਲ ਤਾਂ ਅਕਾਲੀ ਦਲ ਔਰ ਪਰਮਿੰਦਰ ਢੀਂਡਸਾ ਨੂੰ ਗੱਲ ਮੰਨਣੀ ਨਹੀਂ ਸੀ ਚਾਹੀਦੀ ਦੂਜਿਆਂ ਨੂੰ ਛਾਣਾ ਕਰਕੇ ਮੰਨ ਕੇ ਉਹਨੇ ਕਰ ਲਿਆ ਫਿਰ ਬਾਦਲ ਸਾਹਿਬ ਵੀ ਉਸ ਮਨਪ੍ਰੀਤ ਬਾਦਲ ਹੁਣੀ ਵੀ ਇਸੇ ਗੱਲ ਨੂੰ ਮੰਨ ਕੇ ਚੱਲ ਪਏ ਤਾਂ 2 ਸਾਲ ਤਾਂ ਇਹਨਾਂ ਦਾ ਨਿਕਲ ਗਏ ਹੁਣ ਇਹਨਾਂ ਨੂੰ ਇਹ ਕਹਿਣਾ ਪੈ ਰਿਹਾ ਜਿਹੜਾ ਇਹਨੀ ਫਾਈਨਾਂਸ ਕਮਿਸ਼ਨ ਦੇ ਕੋਲ ਡਿਮਾਂਡ ਰੱਖੀ ਹੈ ਉਹ ਵਾਜਿਬ ਡਿਮਾਂਡ ਹੈ
मैं लगातार GST इंट्रोडक्शन होने बाद कह रहा कि जे 2022 तो बाद ये फैसला केंद्र सरकार ने किया कि असी GST का घाटा थानू पूरा करके नहीं देना तो पंजाब की बहुत बड़ी मुसीबत होने वाली है जिहड़ी कि सरकार आप कह रही है कि 10 to 12,000 crore का सानू घाटा पेगा जदों हालात ये हो फिर डंगड पाई वाले बजट ही हो गए। मैं उस एक्सटेंट तक मनप्रीत बादल ने सिमथी है कि एक बहुत ही अजीब तरीके की सिचुएशन उन्हें काम करना शुरू किया। मेरे लिए चिंता का विषय यह है कि पंजाब की कोई भी पोलीटिकल पार्टी इन्हों गलों समझ के पंजाब किस तरीके रिकवर करना वो की आर्थिक ढांचे किस तरीके के चेंजेस की जरूरत है वो वाल कोई ध्यान नहीं दे रहे। उस तरीके की गलतियां हो रही बिल्कुल साफ है। जब मैं थोड़ा क्या कि रेवन्यू एक्सपेंडिचर इन्हें सुप्रैस किया और इन्हों की एक मुसीबत बचाने लिए है कि जो कह लो घर का सोना परमिंदर ढींड साहब बेच गए जिस अपने अमृतसर की सेंट्रल जेल है तो कुछ होर सेंट्रल जेल भी है तो पुड्डा के उत्ते करजे तो सारा कुछ कर गए और अखीरले महीने 49,000 crore का करजा चुक गए वो पंजाब में निकलना सौखा नहीं। पर जो भी पार्टियां ने तीन ही पार्टियां हों दो हों उन्होंने इस मौके इस तरफ ध्यान देना चाहिए आंकड़े कुछ इदा दे सारी सियासी तरह उस मैं थोड़ा गल कह कि जो आर्थिक अंकड़े का जो कुछ चीज़ देखते हैं तो बहुत परेशानी होंगी है कि पंजाब शायद अगले 15-20 साल इस तरीके फसया रहेगा। GST की जी रिस्ट्रक्चरिंग है GST रिस्ट्रक्चरिंग है करनी पैनी है बिल्कुल ठीक कह रहे ने डॉक्टर साहब। नहीं तुसी तुसी बजट विच ये गल कह रहे सेंटर दे जदों तुसी बाहर आंदे हो बाहर आके बुलारे भी कहंदे आ पार्टी दे आगू भी कहंदे आ सारीयां गल्लां हुंदियां ने बजट विच जदों तुसी GST दा कॉलम लिखदे हो उस दे विच किते भी तुसी GST दे बारे कोई नेगेटिव कमेंट पांदे नहीं तुसी ये लिखदे हो कि पंजाब बड़ा दिल खोल के स्वागत कर रहा है GST दा। GST काउंसिल दीयां मीटिंगां जिहड़ियां होईयां लिखो उन्हां दा रिकॉर्ड नूं देखो बार बार कह रहे हैं जिहड़ा ऑफिशियल डॉक्यूमेंट है मैं उसदी गल कर रहा हां पहलां सी इस बार भी नहीं हैगा उसदे विच इस बार भी GST दा कोई नेगेटिव कमेंट नहीं हैगा। एक मिंट सुनो GST लागू होने तो पहला जो चलिया प्रोग्राम यह प्रपोज चली है उदो यह क्या राय सी है कि पंजाब क्योंकि कंजम्पशन स्टेट है यदि जी आमदन है बधेगी लेकिन एक्चुअली जो होया 2 साल के जो GST लागू होया पंजाब की जी है रेवन्यू बहुत लॉस हुई है बार बार उठा रहे हैं मैंशन कर रहे थे GST काउंसिल के मनप्रीत बादल अज बजट मीटिंग नहीं है GST की जी है GST काउंसिल ਤੁਸੀਂ ਸਾਰੇ GST ਕਾਉਂਸਲ ਦੇ ਰਿਕਾਰਡ ਕਢਾ ਕੇ ਦੇਖ ਲਓ ਸਟੇਟ ਕਢਾ ਕੇ ਦੇਖ ਲਓ ਚੀਫ ਕਾਉਂਸਲ ਹੁਣ ਜਦੋਂ ਫਾਈਨਾਂਸ ਕਮਿਸ਼ਨ ਕੋਲ ਅਸੀਂ ਬਾਰ ਬਾਰ ਉਠਾ ਚੁੱਕੇ ਹਾਂ ਇੱਕ ਤਾਂ 31,000 crore ਦਾ ਮਸਲਾ ਹੱਲ ਕਰੋ ਇਹਨਾਂ ਦਾ ਇੱਕ GST ਜਿਹੜਾ ਕਾਉਂਸਲ ਹੈਗਾ ਸਾਡੇ ਜਿਹੜੇ ਡੈਫੀਸਿਟ ਹੈਗਾ ਤੁਸੀਂ ਵੀ ਦੇ ਕੇ ਗਏ ਹੋਏ ਹੋ ਯਾਨੀ ਪੰਜਾਬ ਨੂੰ ਮਾਲੀ ਪੱਧਰ ਤੇ ਕਮਜ਼ੋਰ ਕਰਨ ਵਿੱਚ ਤੁਹਾਡੀ ਪਾਰਟੀ ਬਰਾਬਰ ਦੀ ਸ਼ਰੀਕ ਹੈ ਇਹ ਵੀ ਉਹਨੇ ਸ਼ਰੀਕ ਨੇ ਕੋਈ ਵੀ ਪੰਜਾਬ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਉਸ ਅਸੀਂ ਕਿਵੇਂ ਸ਼ਰੀਕ ਹਾਂ ਜੀ ਸੁਣੋ ਜੀ ਸਾਡੇ 2 ਸਾਲ ਦੇ ਵਿੱਚ ਅਸੀਂ ਜੋ ਕਰ ਰਹੇ ਹਾਂ ਤੁਸੀਂ ਕੋਈ ਵੀ ਨਹੀਂ ਕਹਿੰਦਾ ਤੁਸੀਂ ਤਾਂ ਕਹਿੰਦੇ ਨਹੀਂ ਤੁਸੀਂ ਤਾਂ ਕਹਿੰਦੇ ਨਹੀਂ ਕੋਈ ਪਾਰਟੀ GST ਕਾਉਂਸਲ ਵਿੱਚ ਨਹੀਂ ਆਪਣੇ ਸੂਬੇ ਦੇ ਕੋਈ ਵਿਰੋਧੀ ਨਹੀਂ ਹੁੰਦਾ ਕੋਈ ਬਾਰ ਬਾਰ ਸਿਰ ਜੱਟ ਕਰ ਰਹੇ ਸਰ ਅਗਰ ਅਕਾਲੀ ਦਲ ਦੀ ਸਰਕਾਰ ਸੀ ਉਹਨਾਂ ਨੇ ਆਪਣੀ ਸੋਚ ਮੁਤਾਬਕ ਜੋ ਸੂਬੇ ਦੇ ਫਾਇਦੇ ਵਾਸਤੇ ਹੋ ਸਕਿਆ ਕੀਤਾ ਇਹ ਫਾਇਦਾ ਸੀਗਾ ਇਹ ਵੀ ਕਰ ਸਕਦੇ ਸੁਣ ਲਓ 1,000 crore ਰੁਪਇਆ ਗੱਲ ਪਾ ਜਾਣਾ ਇਹਨਾਂ ਤੋਂ ਕਰ ਸਕਦੀ ਸੀ 40,000 crore ਰੁਪਇਆ ਅਗਰ ਉਹਨੂੰ CCL ਨਾ ਕਰੀ ਚੱਕ ਸੀ ਹੋਣੀ ਹੈ ਕਣਕ ਨਹੀਂ ਚੱਕੂਗੀ ਆ ਜਸਟ ਫਿਰ ਦੇਖ ਲਓ ਚਲੋ ਗੱਲ ਤਾਂ ਕੋਈ ਰੀਜ਼ਨ ਤਾਂ ਹੈਗਾ ਨਾ ਜੀ ਉਹਦਾ ਜਿਹੜੀ ਇਹਨਾਂ ਨੇ ਕਹੀ ਹੈ ਵੀ 7,000 crore ਦਾ ਉਦੋਂ ਬਿੱਲ ਨਹੀਂ ਸੀ ਆਪਣੇ ਕਰਕੇ ਗਏ ਦੇ ਕੇ ਗਏ ਦੈਟ ਵਾਸ ਬਿਕੋਜ਼ ਉਦੋਂ ਆਪਣਾ ਲੱਗ ਗਿਆ ਸੀਗਾ ਮਾਡਲ ਕੋਡ ਆਫ ਕੰਡਕਟ ਉਹਦੇ ਉਸ ਸਮੇਂ ਦੌਰਾਨ ਸਰਕਾਰ ਕੋਲੋਂ ਨਹੀਂ ਸੀ ਆਪਣੇ ਉਹ ਜਿਹੜੇ ਆਪਣੀ ਭੁਗਤਾਨ ਹਾਂ ਮੈਂ ਹੁਣੇ ਹੁਣੇ ਨਹੀਂ ਹੁਣੇ ਇੱਕ ਮਿੰਟ ਮਾਡਲ ਕੋਡ ਲੱਗ ਗਿਆ ਸੀਗਾ ਪੈਸੇ ਨਾ ਦੇਣ ਵਾਸਤੇ ਆਪਣੀ ਗੱਲ ਕਰੋ ਮਾਡਲ ਕੋਡ ਕਿੱਥੇ ਗਿਆ ਸੀ ਜਦੋਂ 31,000 crore ਕਾਲ ਪਾਇਆ ਸੁਣੋ ਮੇਰੀ ਗੱਲ ਸੁਣੋ ਦੈਟ ਵਾਸ ਡਿਸੀਜਨ ਕਿਉਂ ਲਿਆ ਦੈਟ ਵਾਸ ਐਡਮਿਨਿਸਟ੍ਰੇਟਿਵ ਰਿਜ਼ਲਟ ਤਾਂ ਸਿਰਫ ਨਹੀਂ ਜੀ ਪੋਸਿਟਿਵ ਐਡਮਿਨਿਸਟ੍ਰੇਟਿਵ ਪ੍ਰਸ਼ਾਸਨਿਕ ਫੈਸਲਾ ਸੀਗਾ ਸੁਣੋ ਪ੍ਰਸ਼ਾਸਨਿਕ ਫੈਸਲਾ ਸੀਗਾ ਗਲਤ ਸੀ ਸਹੀ ਸੀ ਉਸ ਤੋਂ ਮੈਂ ਉਸ ਦਾ ਵਿਆਖਣ ਕਰਾਂ ਜੇ ਜਿਹੜਾ ਜਿਹੜਾ CCL ਦਾ ਉਹ ਮੁੱਦਾ ਕਿਉਂ ਬਣਿਆ ਔਰ ਉਹਦੇ ਵਿੱਚੋਂ ਆਪਣੀ ਕਹਿ ਲਓ ਕਿ ਚਿਹਰਾ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਸੈਂਟਰ ਵੱਲੋਂ ਵੀ ਅਤੇ ਸਟੇਟ ਵੱਲੋਂ ਵੀ ਕਿਉਂਕਿ ਪਾਰਟੀਆਂ ਇੱਕ ਸੀ ਉਹਦੀ ਵਜ੍ਹਾ ਇਹ ਸੀ ਕਿ RBI ਨੇ ਬੈਂਕਸ ਜਿਹੜੇ ਪੰਜਾਬ ਦੇ ਉਹਨਾਂ ਨੇ ਗੱਲ ਕਹਿਤੀ ਕਿ ਜਿਹੜਾ ਤੁਸੀਂ ਫੂਡ ਗ੍ਰੇਨ ਦੀ ਪ੍ਰੋਕਿਓਰਮੈਂਟ ਵਿੱਚ CCL ਦਾ ਤੁਸੀਂ ਲੋਨ ਲਿਆ ਇਹ ਅਸਲ 'ਚ ਤੁਹਾਡੀ ਜਿਹੜੀ ਸਿਕਿਉਰਿਟੀ ਫੂਡ ਗ੍ਰੇਨ ਆ ਉਹ ਐਗਜ਼ਿਸਟ ਨਹੀਂ ਕਰ ਰਹੀ ਔਰ ਜਦੋਂ ਸਿਕਿਉਰਿਟੀ ਐਗਜ਼ਿਸਟ ਨਹੀਂ ਕਰ ਰਹੀ ਤਾਂ ਇਹਨੂੰ ਤੁਸੀਂ NPA 'ਚ ਪਾਓ ਇਹਨੂੰ ਬੈਡ ਡੈਟ ਡਿਕਲੇਅਰ ਕਰੋ ਜਦੋਂ ਉਹ ਖਬਰ ਬਾਹਰ ਨਿਕਲੀ ਤਾਂ ਫਿਰ ਆਪੋ ਤਾਪ ਪੈ ਗਈ ਵੀ ਇਹ ਬਦਨਾਮੀ ਹੋਏਗੀ ਇਹਨਾਂ ਨੇ ਜਾ ਕੇ ਦਿੱਲੀ ਗੱਲ ਕੀਤੀ ਅਤੇ ਉਹ ਪੰਜਾਬ ਦੇ ਉੱਤੇ ਕਰਜ਼ਾ ਹੋ ਗਿਆ ਇਹਨਾਂ ਦੀ ਉਹ ਗੱਲ ਛੁੱਪ ਗਈ ਪਰ ਅਸਲ 'ਚ ਉਹਦਾ ਨੁਕਸਾਨ ਕੀ ਹੋਇਆ
ਉਹ 31,000 ਜਿਹੜੀ ਕਣਕ ਤੇ ਆਪਣੇ ਕਹਿ ਲਓ ਗਾਇਬ ਹੋ ਚੁੱਕੀ ਸੀ ਉਹਦਾ ਭਾਰ ਪੂਰੇ ਹਿੰਦੁਸਤਾਨ ਨੇ ਚੁੱਕਣਾ ਸੀ ਅਕਾਲੀ ਦਲ ਨੇ ਉਹ ਪੂਰੇ ਹਿੰਦੁਸਤਾਨ ਦਾ ਬੋਝ ਪੰਜਾਬ ਤੇ ਪਾਤਾ ਇੱਕੋ ਸਾਲ ਦੇ ਵਿੱਚ 25% ਟੋਟਲ ਕ੍ਰੈਡਿਟ ਜਿਹੜਾ ਲੋਨ ਚੁੱਕਤਾ ਹੈ ਤੁਸੀਂ ਇਸ ਗੱਲ ਨੂੰ ਕਹੋ 50,000 ਇੱਕ ਸਾਲ 'ਚ ਤੇ ਟੋਟਲ 1951 ਤੋਂ ਲੈ ਕੇ ਹੁਣ ਤੱਕ ਦਾ 1,95,000 ਕਰੋੜ ਉਹਦੇ ਨਾਲ ਅਰਥਵਿਵਸਥਾ ਤਾਂ ਹਿਲਣੀ ਹਿਲਣੀ ਸੀ ਦੇਖੋ ਹੁਣ ਪ੍ਰੋਫੈਸਰ ਸਾਹਿਬ ਹੁਣ ਜਿਹੜੀਆਂ ਆਪਣੀ ਹੈਗੀ ਫਸਲਾਂ ਦੀ ਜਿਹੜੀ ਆਊਟਪੁੱਟ ਆ ਜਿਹੜੀਆਂ ਆਪਾਂ ਕਣਕ ਝੋਨਾ ਲਾਉਣੇ ਆ ਉਹਦਾ ਝਾੜ ਕਿੰਨਾ ਵਧਿਆ ਕਿੰਨਾ ਏਰੀਆ ਆਪਣੇ ਉਹਦੇ ਅੰਡਰ ਆਇਆ ਝੋਨੇ ਦੇ ਕਣਕ ਥੱਲੇ ਪ੍ਰੋਡਕਸ਼ਨ ਟੋਟਲ ਵਧੀ ਆ ਪੰਜਾਬ ਦੀ ਫਸਲਾਂ ਦੀ ਇਸ ਕਰਕੇ ਜਿਹੜਾ ਸੀਗਾ ਜਿਹੜਾ ਸੀਸੀਐਲ ਨੂੰ ਦੂਜੇ ਖਰਚਿਆਂ ਦੇ ਇਸਤੇਮਾਲ ਕਰਨ ਦਾ ਰੁਝਾਨ ਉਹ ਬਹੁਤ ਦੇਰ ਤੋਂ ਪੰਜਾਬ ਸਰਕਾਰ ਚੱਲਿਆ ਆ ਰਿਹਾ ਉਹ ਸਹੀ ਨਹੀਂ ਸੀ ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਕਿ ਜਿਹੜੀ ਬਿਊਰੋਕ੍ਰੇਸੀ ਉਹਨਾਂ ਗੱਲਾਂ ਨਾਲ ਕਿਉਂ ਐਗਰੀ ਕਰਦੀ ਇਸੇ ਕਰਕੇ ਮੈਂ ਕਹਿੰਦਾ ਕਿ ਬਿਊਰੋਕ੍ਰੇਸੀ ਨੂੰ ਵੀ ਤੇ ਪਾਰਟੀਆਂ ਨੂੰ ਵੀ ਪੰਜਾਬ ਦੇ ਅਗਲੇ 10-15 ਸਾਲ ਦਾ ਮਿਲ ਕੇ ਰੋਡ ਮੈਪ ਬਣਾਉਣਾ ਚਾਹੀਦਾ ਆਪਸ ਇੱਕ ਮੁਜੇ ਤੋਂ ਨਾਲ ਕੁਛ ਨਹੀਂ ਬਣਨਾ ਰੋਡ ਮੈਪ ਬਣਾਉਣ ਦੇ ਲਈ ਇੱਕ ਰੋਡ ਕਿਹੜਾ ਅਜਿਹਾ ਹੋਵੇ ਜਿਹੜਾ ਪੰਜਾਬ ਦੇ ਲਈ ਜਿਹੜਾ ਹੈਗਾ ਉਹ ਰੋਡ ਮੈਪ ਤਿਆਰ ਵੀ ਹੋਵੇ ਪੰਜਾਬ ਦੇ ਲਈ ਸਹੀ ਰਾਹ ਜਿਹੜਾ ਹੈਗਾ ਉਹ ਤਿਆਰ ਹੋਵੇ ਜਿਸ 'ਤੇ ਵੀ ਸਿਆਸਤ ਜਿਹੜੀ ਹੈਗੀ ਹੈ ਜਦੋਂ ਅਸੀਂ ਦੇਸ਼ ਭਗਤੀ ਦੀ ਗੱਲ ਆਉਂਦੀ ਹੈ ਦੇਸ਼ ਦੇ ਲਈ ਗੱਲ ਆਉਂਦੀ ਹੈ ਸਾਰੇ ਇਕੱਠੇ ਹੋਣ ਦੀ ਗੱਲ ਕਹਿੰਦੇ ਹੈ ਪੰਜਾਬ ਦੇ ਲਈ ਜਦੋਂ ਇਕੱਠੇ ਹੋਣ ਦੀ ਗੱਲ ਆ ਰਹੀ ਹੈ ਤਾਂ ਉਸ 'ਤੇ ਵੀ ਸਿਆਸਤ ਇੰਨੀ ਜ਼ਿਆਦਾ ਕਿਉਂ ਹੋ ਰਹੀ ਹੈ ਇੱਕ ਛੋਟਾ ਜਿਹਾ ਬ੍ਰੇਕ ਲੈ ਰਿਹਾ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਉਹ ਰਾਹ ਕਿਹੜਾ ਹੋ ਸਕਦਾ ਹੈ ਜਿਹੜਾ ਪੰਜਾਬ ਨੂੰ ਬਚਾ ਸਕਦਾ ਹੈ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਵੋਟ ਬੈਂਕ ਦਾ ਬਜਟ ਕੀ ਅੱਜ ਪੇਸ਼ ਕੀਤਾ ਗਿਆ ਵਿਧਾਨ ਸਭਾ ਵਿੱਚ ਇਸ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਇਲਜ਼ਾਮ ਤਰਾਸ਼ੀਆਂ ਦਾ ਦੌਰ ਜਿਹੜਾ ਹੈਗਾ ਉਹ ਜਾਰੀ ਹੈ ਕਿਹੜੀ ਸਰਕਾਰ ਨੇ ਗਲਤੀ ਕੀਤੀ ਕਿਹੜੀ ਸਰਕਾਰ ਸਹੀ ਕਰ ਰਹੀ ਹੈ ਇਹ ਸਵਾਲ ਆਪਣੀ ਥਾਂ 'ਤੇ ਕਾਇਮ ਔਰ ਸਵਾਲ ਇਹ ਆਪਣੀ ਥਾਂ 'ਤੇ ਕਾਇਮ ਹੈ ਕਿ ਮਾਲੀ ਵਰ੍ਹੇ 2019-20 ਦੇ ਲਈ ਪੰਜਾਬ ਦਾ ਜਿਹੜਾ ਬਜਟ ਪੇਸ਼ ਕੀਤਾ ਗਿਆ ਇਹ ਕਿਸ ਦੇ ਸੁਪਨੇ ਪੂਰੇ ਕਰੇਗਾ ਇਸ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਫੈਰੀ ਸੋਫਤ ਆਮ ਆਦਮੀ ਪਾਰਟੀ ਬਜਟ ਤਾਂ ਪੇਸ਼ ਹੋਣ ਤੋਂ ਪਹਿਲਾਂ ਹੀ ਜਿਹੜਾ ਸੀਗਾ ਉਹ ਵਾਕਆਊਟ ਵਾਲਾ ਕਦਮ ਉਹਨੇ ਚੁੱਕ ਲਿਆ ਅਤੇ ਅਸੀਂ ਕੀ ਸਮਝੀਏ ਕਿੰਨੀ ਕੁ ਜ਼ਿੰਮੇਵਾਰੀ ਨਿਭਾਈ ਜਾ ਰਹੀ ਹੈ ਪੰਜਾਬ ਨੂੰ ਸਹੀ ਰਾਹ 'ਤੇ ਤੋਰਨ ਦੇ ਲਈ ਆਮ ਆਦਮੀ ਪਾਰਟੀ ਦੇਖੋ ਸਾਡੀ ਜਿਹੜੀ ਜਿਹੜਾ ਬਜਟ ਹੈ ਇਸ ਟਾਈਮ ਜੋ ਇਸ ਟਾਈਮ ਦੇ ਉੱਤੇ ਬਜਟ ਇਹਨਾਂ ਨੇ ਪ੍ਰਜੈਂਟ ਕੀਤਾ ਇਸ ਦੇ ਵਿੱਚ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਦਿਖੀ ਜਿਹਦੇ ਵਿੱਚ ਕਿ ਅੱਗੇ ਜਾ ਕੇ ਵੀ ਇਹ ਜਿੰਨਾ ਆਪਣਾ ਡੈਫੀਸਿਟ ਜਿੰਨਾ ਲੋਨ ਆਪਣਾ ਡੈਬਟ ਚੱਲ ਰਿਹਾ ਵੀ ਉਹਨੂੰ ਘਟਾਇਆ ਜਾ ਸਕੇ ਦੈਟ ਮੀਨਸ ਕੋਈ ਗੱਲ ਨਹੀਂ ਕਿ ਰੈਵਨਿਊ ਹੋਰ ਕਿਸ ਤਰੀਕੇ ਨਾਲ ਵਧਾਇਆ ਜਾਵੇ ਹੁਣ ਮੈਂ ਤੁਹਾਨੂੰ ਦੱਸ ਦੇ ਤੁਸੀਂ ਕਹਿ ਪਿੱਛੇ ਕਹਿ ਰਹੇ ਸੀ ਵੀ ਬਾਕੀ ਪਾਰਟੀਜ਼ ਵੀ ਇਸ ਚੀਜ਼ ਦੇ ਉੱਤੇ ਕਿਉਂ ਕੋਈ ਆਪਣਾ ਸੋਲਿਊਸ਼ਨ ਨਹੀਂ ਦਿੰਦੀ ਮੈਂ ਤੁਹਾਨੂੰ ਇਸ ਚੀਜ਼ ਦਾ ਆਮ ਆਦਮੀ ਪਾਰਟੀ ਦੇ ਬਿਹਾਫ ਤੇ ਇਸ ਚੀਜ਼ ਦਾ ਸੋਲਿਊਸ਼ਨ ਇੱਕ ਬਹੁਤ ਵਧੀਆ ਜਿਹੜਾ ਰੈਵਨਿਊ ਜਨਰੇਟ ਕਰਨ ਦੇ ਲਈ ਜਿਹੜਾ ਸੋਲਿਊਸ਼ਨ ਹੈ ਇੱਕ ਈਜ਼ ਆਫ ਡੂਇੰਗ ਬਿਜ਼ਨਸ ਜਿਹੜਾ ਬਿਜ਼ਨਸ ਕਰਨ ਦੇ ਲਈ ਜਦ ਤੱਕ ਤੁਸੀਂ ਨਹੀਂ ਲੋਕਾਂ ਨੂੰ ਤਰੀਕੇ ਨਾਲ ਪਰਮਿਸ਼ਨ ਦੇਵੇ ਜਦ ਤੱਕ ਇੰਸਪੈਕਟਰ ਰਾਜ ਨਹੀਂ ਖਤਮ ਹੁੰਦਾ ਉਦੋਂ ਤੱਕ ਨਾ ਤਾਂ ਕੋਈ ਨਵੀਂ ਇੰਡਸਟਰੀ ਇਸਟੈਬਲਿਸ਼ ਹੋ ਸਕਦੀ ਹੈ ਇੱਕ ਕੋਈ ਵੀ ਈਵੈਂਟ ਹੁੰਦਾ ਇਹ ਜਦੋਂ ਵੀ ਕੋਈ ਕਿਸੇ ਵੀ ਸਟੇਟ ਦੇ ਵਿੱਚ ਈਵੈਂਟ ਹੁੰਦਾ ਕਿਸੇ ਵੀ ਸ਼ਹਿਰ ਦੇ ਵਿੱਚ ਹੁੰਦਾ ਤਾਂ ਕਾਫੀ ਰੈਵਨਿਊ ਜਨਰੇਟ ਹੁੰਦਾ ਕਿਉਂਕਿ ਉੱਥੇ ਟਿਕਟਸ ਵਗੈਰਾ ਪਰਚੇਜ਼ ਹੁੰਦੀ ਆ ਉਹਦੇ 'ਤੇ ਟੈਕਸ ਵਗੈਰਾ ਇਕੱਠਾ ਹੁੰਦਾ ਕਾਫੀ ਕੁਛ ਹੁੰਦਾ ਇੱਕ ਈਵੈਂਟ ਕਰਵਾਉਣ ਦੇ ਲਈ ਘੱਟੋ ਘੱਟ 10 ਡਿਪਾਰਟਮੈਂਟ ਨੇ ਜਿਹਦੇ ਤੋਂ ਪਰਮਿਸ਼ਨ ਲੈਣੀ ਪੈਂਦੀ ਹੈ 10 ਡਿਪਾਰਟਮੈਂਟ ਅਲੱਗ ਤੋਂ ਪੋਲਿਊਸ਼ਨ ਦਾ ਅਲੱਗ ਤੋਂ PWD ਅਲੱਗ ਤੋਂ ਉਸ ਤੋਂ ਬਾਅਦ SSP SS ਪੁਲਿਸ ਤੋਂ ਅਲੱਗ ਪਰਮਿਸ਼ਨ ਹਸਪੀਟਲ ਸਿੰਗਲ ਵਿੰਡੋ ਸਿਸਟਮ ਹੋਏਗਾ ਤਾਂ ਕੁਝ ਹੋਵੇਗਾ ਹੁਣ ਇੱਕ 10 ਮਹਿਕਮਿਆਂ ਤੋਂ ਪਰਮਿਸ਼ਨ ਲੈਣ ਲਈ ਘੱਟੋ ਘੱਟ ਹਫ਼ਤਾ 10 ਦਿਨ ਦਾ ਟਾਈਮ ਮਿਨੀਮਮ ਚਾਹੀਦਾ ਸਿੰਗਲ ਵਿੰਡੋ ਸਿਸਟਮ ਹੋਣਾ ਚਾਹੀਦਾ ਜਿਹਦੇ ਨਾਲ ਘੱਟੋ ਘੱਟ ਜ਼ਿਆਦਾ ਤੋਂ ਜ਼ਿਆਦਾ ਈਵੈਂਟਸ ਔਰਗਨਾਈਜ਼ ਹੋਣ ਐਵੇਂ ਸੇਮ ਚੀਜ਼ ਕੋਈ ਵੀ ਕਿਸੇ ਨੇ ਬਿਜ਼ਨਸ ਵਗੈਰਾ ਵੀ ਕਰਨਾ ਕੋਈ ਵੀ ਜਿਵੇਂ ਛੋਟਾ ਬਿਜ਼ਨਸ ਵੀ ਕਿਸੇ ਨੇ ਸਟਾਰਟ ਕਰਨਾ ਉਹਦੇ ਲਈ ਵੀ ਸਿੰਗਲ ਵਿੰਡੋ ਹੋਣਾ ਚਾਹੀਦਾ ਕਿ ਬਿਜ਼ਨਸ ਸਟਾਰਟ ਕਰਨ ਦੇ ਲਈ ਸਟਾਰਟਅਪ ਦੇ ਵਿੱਚ ਪ੍ਰੋਬਲਮ ਨਾ ਆਵੇ ਜਦੋਂ ਇਸ ਚੀਜ਼ ਦੇ ਉੱਤੇ ਕੋਈ ਡਿਸੀਜ਼ਨ ਨਾ 2 ਸਾਲ ਤੋਂ ਗੌਰਮੈਂਟ ਨੇ ਇਸ ਚੀਜ਼ ਦੇ ਉੱਤੇ ਕੋਈ ਡਿਸੀਜ਼ਨ ਹੀ ਨਹੀਂ ਲਿੱਤਾ ਕਿ ਵਧਾਏ ਕਿਸ ਤਰੀਕੇ ਨਾਲ ਅਸੀਂ ਇੰਡਸਟਰੀ ਨੂੰ ਇਨਕਰੀਜ਼ ਕਰੀਏ ਕਿਸ ਤਰੀਕੇ ਨਾਲ ਮੰਡੀ ਗੋਬਿੰਦਗੜ੍ਹ ਮੈਂ ਮੰਡੀ ਗੋਬਿੰਦਗੜ੍ਹ ਤੋਂ ਬਿਲੋਂਗ ਕਰਦਾ ਹੁਣ ਤੱਕ ਕੋਈ ਡਿਸੀਜ਼ਨ ਜਿਹੜੇ 2 ਸਾਲ ਤੋਂ ਕਾਂਗਰਸ ਨੂੰ ਵੋਟ ਲੋਕਾਂ ਨੇ ਇਸ ਕਰਕੇ ਪਾਈ ਕਿ ਵੀ ਸ਼ਾਇਦ ਹਾਂ ਜਿਸ ਟਾਈਮ ਦੇ ਉੱਤੇ ਪਹਿਲਾਂ ਕਾਂਗਰਸ ਗੌਰਮੈਂਟ ਸੀਗੀ ਉਦੋਂ ਸਾਡਾ ਕੰਮ ਠੀਕ ਚੱਲਦਾ ਪਿਆ ਸੀ ਅਕਾਲੀਆਂ ਨੇ ਸਾਡਾ ਤਬਾਹ ਕਰਤਾ ਗੋਬਿੰਦਗੜ੍ਹ ਸ਼ਹਿਰ ਨੂੰ ਜਿਹੜਾ ਏਸ਼ੀਆ ਦੀ ਸਭ ਤੋਂ ਨੰਬਰ 1 ਸਟੀਲ ਇੰਡਸਟਰੀ ਸੀ ਉਹਨੂੰ ਖਤਮ ਕਰਕੇ ਰੱਖਤਾ ਵੀ ਸ਼ਾਇਦ ਹੁਣ ਇਹ ਕਾਂਗਰਸ ਗੌਰਮੈਂਟ ਆਏਗੀ ਅਤੇ ਇਹ ਬਿਜ਼ਨਸ ਜਿਹੜਾ ਵਧਣਾ ਸ਼ੁਰੂ ਹੋਏਗਾ ਬਟ ਉੱਥੇ ਤਾਂ ਉੱਥੇ ਖੜ੍ਹਾ ਥੋੜ੍ਹੇ ਦਿਨ ਲਈ ਕੀ ਕਹਿੰਦੇ ਆ ਟਰੱਕ ਚੱਲਣੇ ਸ਼ੁਰੂ ਹੋ ਜਾਂਦੇ ਨੇ ਉੱਥੇ ਫੋਟੋਆਂ ਪਾ ਦਿੰਦੇ ਨੇ ਉੱਥੇ ਦੇ ਲੋਕਲ MLA ਦੇਖੋ ਜੀ ਇੱਥੇ ਬਿਜ਼ਨਸ ਚੱਲ ਪਿਆ ਉਹ ਉਸ ਏਰੀਏ ਦੀ ਫੋਟੋਜ਼ ਪਾ ਕੇ ਬਸ ਬਿਜ਼ਨਸ ਚੱਲ ਪਿਆ ਬਟ ਅਦਰਵਾਈਜ਼ ਕੋਈ ਡਿਵੈਲਪਮੈਂਟ ਨਹੀਂ ਜਿਹੜੀ ਉਹ ਵੀ ਝੂਠ ਹੈ
ਉਹੀ ਮੈਂ ਕਹਿ ਰਿਹਾ ਦੇਖੋ ਇਹ ਐਡਮਿਟ ਅੱਜ ਦਿੱਤਾ ਇਹਨਾਂ ਨੇ ਵੀ ਪੰਜ ਇੰਡਸਟਰੀਜ਼ ਜਿਹੜੀਆਂ ਨੇ ਜਿਹੜੀ 10 ਬੰਦ ਪਈਆਂ ਵੀ ਜਿਹੜੀ ਪਹਿਲਾਂ ਬੰਦ ਪਈਆਂ ਸੀਗੀਆਂ ਉਹਨਾਂ ਨੂੰ ਅਸੀਂ ਰਿਵਾਈਵ ਕਰਾਂਗੇ ਠੀਕ ਹੈ 2 ਸਾਲ ਹੋ ਗਏ ਕਰਾਂਗੇ ਵਰਡ ਬੈਠਾ ਇੱਥੇ ਤਾਂ ਇਹਨਾਂ ਨੇ ਕਿਹਾ ਸੀ ਸਕੂਲ ਅਸੀਂ ਖੋਲਾਂਗੇ ਕਾਲਜ ਅਸੀਂ ਖੋਲਾਂਗੇ ਹੋਸਟਲ ਅਸੀਂ ਖੋਲਾਂਗੇ 4-5 ਸੋਰਸ ਆ ਜਿੱਥੋਂ ਸਾਡਾ ਰੈਵਨਿਊ ਜਨਰੇਟ ਹੋ ਸਕਦਾ ਇੱਕ ਤਾਂ ਹੈਗਾ ਤੁਸੀਂ ਜਿਹੜਾ ਰੇਤਾ ਬਜਰੀ ਹੈ ਉਸਨੂੰ ਸਰਕਾਰ ਓਨ ਕਰੇ ਉਹਦੇ 'ਚ ਜਿਹੜੇ ਪ੍ਰਾਈਵੇਟ ਮਾਫੀਆ ਹੈ ਇਹਨਾਂ ਨੇ 7 ਮਾਫੀਆ ਗਿਣੇ ਸੀ ਕਾਂਗਰਸ ਨੇ ਆਪਣੇ ਚੋਣ ਮੈਨੀਫੈਸਟੋ 'ਤੇ ਜਿਹਦੇ 'ਚ ਮਤਲਬ ਬਾਕੀ ਪਾਪੂਲਰ ਤਾਂ ਹੈਗੇ ਆ ਕੇਬਲ ਮਾਫੀਆ ਸੈਂਡ ਮਾਫੀਆ ਫਿਰ ਹੋਰ ਜਿਹੜੇ ਜ਼ਮੀਨ ਦਾ ਵੀ ਜਿਹੜੀ ਕਾਮਨ ਲੈਂਡ ਆ ਇਹ 1.5 ਲੱਖ ਏਕੜ ਜਿਹੜੀ ਜ਼ਮੀਨ ਦੱਬੀ ਹੋਈ ਆ ਲੋਕਾਂ ਨੇ ਉਹ ਛਡਾਵਾਂਗੇ ਅਤੇ ਇਸ ਕਿਸਮ ਦਾ ਮਤਲਬ ਸੀਗਾ ਉਹਦੇ 'ਚੋਂ ਜੇ ਤੁਸੀਂ ਲੀਕਰ ਦਾ ਬਾਕੀ ਛੱਡੋ ਤੁਸੀਂ ਜਿਹੜਾ ਲੀਕਰ ਦਾ ਜੇ ਤੁਸੀਂ ਕਰ ਲਓ ਉਹ ਸਟੇਟ ਓਨ ਕਰ ਲਏ 5-6 ਹਜ਼ਾਰ ਕਰੋੜ ਰੁਪਈਆ ਘੱਟੋ ਘੱਟ ਉਹਦੇ 'ਚ ਸਰਕਾਰ ਨੂੰ ਰੈਵਨਿਊ ਐਕਸਟਰਾ ਜਨਰੇਟ ਹੋ ਸਕਦਾ ਇਸੇ ਤਰ੍ਹਾਂ ਰੇਤਾ ਬਜਰੀ ਵੇਚ ਕੇ ਸਰਕਾਰ ਆਪਣੇ ਹੱਥ 'ਚ ਲਵੇ ਅਤੇ ਇੱਕ ਤਾਂ ਲੋਕਾਂ ਨੂੰ ਸਸਤਾ ਮਿਲੂਗਾ ਅਤੇ ਜਿਹੜੇ ਇਹ ਬੰਦੇ ਵਿੱਚ ਬੈਠੇ ਹੋਏ ਆ ਪੁਲਿਸ ਨਾਲ ਰਲ ਰਲ ਕੇ ਜਿਹੜਾ ਲੁੱਟ ਪਾਈ ਹੋਈ ਆ ਪੰਜਾਬ ਦੇ ਵਿੱਚ ਉਹ ਖਤਮ ਹੋ ਸਕਦੀ ਹੈ ਅਤੇ ਇਹਦੇ 'ਚ ਰਾਹਤ ਮਿਲ ਸਕਦੀ ਪੰਜਾਬ ਨੂੰ ਇੱਕ ਟੂਰਿਜ਼ਮ ਦੇ ਤੌਰ 'ਤੇ ਜਿਸ ਤਰ੍ਹਾਂ ਕੰਢੀ ਦਾ ਏਰੀਆ ਬਹੁਤ ਸੋਹਣਾ ਸਾਡੇ ਇਨਫਰਾਸਟ੍ਰਕਚਰ ਰੋਡਸ ਏ ਕਲਾਸ ਵਧੀਆ ਹੈ ਬਾਕੀ ਸਟੇਟਾਂ ਨਾਲ ਬਹੁਤ ਸੋਹਣਾ ਜੇ ਉਸ ਤਰ੍ਹਾਂ ਦਾ ਵੀ ਇੱਕ ਪ੍ਰਮੋਟ ਕੀਤਾ ਜਾਏ ਤਾਂ ਇਹਦੇ 'ਚ ਉਹ ਵੀ ਹੋ ਸਕਦਾ ਉਹਦੇ 'ਚ ਬਹੁਤ ਸਾਰੇ ਲੋਕਾਂ ਨੂੰ ਸਾਡੇ ਟੈਕਸੀਆਂ ਵਾਲੇ ਹੋਰਨਾਂ ਨੂੰ ਬੜੀ ਜੋਬਸ ਇੱਕ ਕਿਸਮ ਦੀ ਮਿਲ ਸਕਦੀ ਹੈ ਇਸ ਕਰਕੇ ਮੈਨੂੰ ਲੱਗਦਾ ਕਿ ਅਜੇ ਤੱਕ ਕੋਈ ਚੰਗੇ ਢੰਗ ਦੇ ਨਾਲ ਇੱਕ ਹੋਰ ਬੜੀ ਇੰਪੋਰਟੈਂਟ ਜਿਹੜੀ ਬਜਟ ਦੇ ਵਿੱਚ ਗਾਂਹ ਤੋਂ ਗਾਂਹ ਅਕਾਲੀਆਂ ਨੇ ਸ਼ੁਰੂ ਕੀਤਾ ਜਿਹੜਾ ਪਾਵਰ ਸਬਸਿਡੀ ਜਿਹੜੀ ਕਿਸਾਨਾਂ ਨੂੰ ਦਿੱਤੀ ਆ ਹੁਣ 8,969 ਕਰੋੜ ਜਿਹਦਾ ਮਤਲਬ 9,000 ਕਰੋੜ ਦੇ ਕਰੀਬ ਕਰੀਬ ਪਾਵਰ ਦੀ ਸਬਸਿਡੀ ਹੈ ਇਹ ਦੇਖੋ ਹੁੰਦਾ ਕੀ ਹੈ ਇਹਦੇ 'ਚ ਡਬਲ ਲੌਸ ਆ ਪੰਜਾਬ ਨੂੰ ਸਟੇਟ ਦੇ ਬਜਟ ਵਿੱਚੋਂ ਇੰਨਾ ਪੈਸਾ ਕੱਟਿਆ ਜਾਣਾ ਸਟੇਟ ਦੀ ਰੈਵਨਿਊ 'ਚ ਉਹ ਪੈਸਾ ਉਹਨਾਂ ਨੂੰ ਜਾਣਾ ਆਫਟਰਆਲ ਇਲੈਕਟ੍ਰੀਸਿਟੀ ਦਾ ਤਾਂ ਪੈਸਾ ਦੇਣਾ ਹੀ ਆ ਨਾ ਉਹਨਾਂ ਨੂੰ ਉਹ ਜਿਹੜੀ ਸੈਂਟਰ ਦੀ ਜਦੋਂ ਕੀਮਤ ਤੈਅ ਹੁੰਦੀ ਹੈ ਸਾਡੀ ਧਾਨ ਦੀ ਅਤੇ ਇਹਦੀ ਸਾਰਿਆਂ ਜਿਹੜੀਆਂ ਜਿੰਨੀਆਂ ਵੀ ਜਿਨਸਾਂ ਆ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਆ ਉਹਦੇ 'ਚੋਂ ਇਹ ਖਰਚਾ ਹੀ ਕੱਢ ਦਿੰਦੇ ਆ ਉਹ ਖਰਚਾ ਕੱਢ ਕੇ ਉਹਨੂੰ ਥੱਲੇ ਰੱਖਦੇ ਆ ਕੀਮਤ ਜਿਹੜੀ ਸਾਡੀ ਵੇਚਣੀ ਆ ਜਿਨਸ ਉਹਦੀ ਕੀਮਤ ਥੱਲੇ ਹੋਣ ਕਰਕੇ ਸਾਰੇ ਦੇਸ਼ ਨੂੰ ਤਾਂ ਫਾਇਦਾ ਜਿੱਥੇ ਅਸੀਂ ਸਸਤਾ ਅਨਾਜ ਸਸਤਾ ਧਾਨ ਸਸਤਾ ਕਣਕ ਭੇਜਦੇ ਹਾਂ ਸਾਡੇ ਪੰਜਾਬ ਦੇ ਖਜ਼ਾਨੇ 'ਚੋਂ 9,000 ਕਰੋੜ ਰੁਪਈਆ ਚਲੇ ਜਾਂਦਾ ਚਾਹੀਦਾ ਹੈ ਕਿ ਇਹ ਪੈਸੇ ਸਿੱਧੇ ਕਿਸਾਨਾਂ ਦੇ ਅਕਾਊਂਟ 'ਚ ਸਰਕਾਰ ਦੇਵੇ ਔਰ ਸੈਂਟਰ ਤੋਂ ਇਹਦਾ ਮਤਲਬ ਇਹ ਹੋਇਆ ਕਿ 18,000 ਕਰੋੜ ਰੁਪਈਏ ਦਾ ਸਾਨੂੰ ਕਿਸਾਨਾਂ ਨੂੰ ਫਾਇਦਾ ਹੋਊਗਾ ਇਸ ਗੱਲ 'ਚ ਇਸ ਤਰ੍ਹਾਂ ਹੀ ਮਨਰੇਗਾ ਆ ਮਨਰੇਗਾ ਦਾ ਪੈਸਾ ਐਤਕੀ ਚੰਗਾ ਕੀਤਾ ਇਹਨਾਂ ਨੇ ਡਬਲ ਆਲਮੋਸਟ ਬਜਟ ਕਰਤਾ 500 ਕਰੋੜ ਕਰਤਾ ਇਹਦੇ ਨਾਲ ਮਤਲਬ 10% ਸਟੇਟ ਨੇ ਦੇਣਾ ਹੁੰਦਾ ਜੇ 5,000 ਕਰੋੜ ਰੁਪਈਆ ਸੈਂਟਰ 'ਚੋਂ ਲਾਇਆ ਹੁਣ 5,500 ਕਰੋੜ ਰੁਪਈਆ ਗਰੀਬਾਂ ਦੇ ਕਿਸਾਨ ਪਿੰਡਾਂ 'ਚ ਇਹ ਜਾਓ ਇਸ ਤਰੀਕੇ ਨਾਲ ਕੁਛ ਕੀਤਾ ਜਾ ਸਕਦਾ ਇਹ ਨਹੀਂ ਕਿ ਗੱਲ ਕੀਤਾ ਜਾ ਸਕਦਾ ਇਸ ਦੇ ਅਡੋ ਰਾਹ ਕੀ ਹੋ ਸਕਦਾ ਹੈ ਜਿਸ ਦੇ ਰਾਹ 'ਤੇ ਤੁਰ ਕੇ ਪੰਜਾਬ ਨੂੰ ਮੁੜ ਵਾਪਸ ਕੱਢਿਆ ਜਾ ਸਕੇ ਮੈਂ ਇੱਕ ਪਹਿਲਾਂ ਤੁਹਾਨੂੰ ਗੱਲ ਕਹਾਂ ਕਿ ਸਰਕਾਰਾਂ ਦੇ ਕੰਮ ਕਰਨ ਤਰੀਕੇ ਕਈ ਵਾਰ ਹੈਰਾਨਗੀ ਹੁੰਦੀ ਹੈ ਮਨਪ੍ਰੀਤ ਬਾਦਲ ਅਤੇ ਕਾਂਗਰਸ ਗੌਰਮੈਂਟ ਇਸ ਬਜਟ 'ਚ ਇੱਕ ਲੈਜੀਟਮੇਟ ਕ੍ਰੈਡਿਟ ਲੈ ਸਕਦੀ ਸੀ ਉਹ ਇਹ ਸੀ ਕਿ ਜੋ ਮਿਊਂਸੀਪਲ ਕਾਰਪੋਰੇਸ਼ਨ ਨੇ ਉਹਨਾਂ ਦੇ ਰੈਵਨਿਊ ਵਿੱਚ ਐਡਵਰਟੀਜ਼ਮੈਂਟ ਤੋਂ ਇਹਨਾਂ ਦੇ ਟਾਈਮ ਦੇ ਵਿੱਚ ਪਿਛਲੇ ਸਾਲ 'ਚ ਬਹੁਤ ਵਾਧਾ ਹੋਇਆ ਅਤੇ ਲੋਕਲ ਸਰਵ ਗੌਰਮੈਂਟ ਦੇ ਡਿਪਾਰਟਮੈਂਟ ਦੇ ਅੰਡਰ ਜੋ ਉਹਨਾਂ ਨੇ ਮਿਊਂਸੀਪਲ ਕਾਰਪੋਰੇਸ਼ਨ 'ਚ ਕੰਮ ਕੀਤਾ ਜਿਹਦੇ ਵਿੱਚ 18-20 ਗੁਣਾ ਜੰਪ ਐਡਵਰਟੀਜ਼ਮੈਂਟ ਦੇ ਆਪਣੇ ਰੈਵਨਿਊ ਦੇ ਵਿੱਚ ਔਰ ਉਹਨਾਂ ਦੀ ਮਿਊਂਸੀਪਲ ਕਾਰਪੋਰੇਸ਼ਨ ਫਾਇਦਾ ਹੋਏਗਾ ਉਹਨਾਂ ਇਹ ਬਜਟ ਕੋਈ ਜ਼ਿਕਰ ਨਹੀਂ ਕੀਤਾ ਘੱਟੋ ਘੱਟ ਸਪੀਚ ਵਿੱਚ ਕਹਿ ਕੇ ਆਪਣਾ ਕ੍ਰੈਡਿਟ ਲੈ ਸਕਦੇ ਸੀ ਦੂਸਰੀ ਗੱਲ ਕਿ ਪੰਜਾਬ ਨੂੰ ਜਿਹੜੀ ਗੱਲ ਕਰਨ ਦੀ ਜ਼ਰੂਰਤ ਹੈ ਕਿ 2 ਰੈਵਨਿਊ ਦੇ ਸੋਰਸ ਇੱਦਾਂ ਦੇ ਨੇ ਜਿੱਥੇ ਪੋਲੀਟੀਕਲ ਪਾਰਟੀਆਂ ਦੇ ਬਹੁਤ ਕਰਪਸ਼ਨ ਹੈ ਰੇਤਾ ਬਜਰੀ ਅਤੇ ਦੂਸਰਾ ਸ਼ਰਾਬ ਦੇ ਠੇਕੇ ਸ਼ਰਾਬ ਦੇ ਠੇਕਿਆਂ ਦੇ ਵਿੱਚ ਜਿਹੜਾ ਹੋਲਸੇਲ ਹੈ ਜੇ ਉਹ ਸਰਕਾਰ ਕੰਟਰੋਲ 'ਚ ਕਰ ਲਏ ਤਾਂ ਜੋ ਬਾਕੀ ਦੁਨੀਆ ਦੇ ਮਾਡਲ ਨਜ਼ਰ ਆਉਂਦੇ ਨੇ ਉਹਦੇ ਵਿੱਚ ਵੀ ਰੈਵਨਿਊ ਵਧਣ ਦੀ ਕਾਫੀ ਉਮੀਦ ਹੈ ਅਤੇ ਰੇਤਾ ਬਜਰੀ ਦੇ ਵਿੱਚੋਂ ਵੀ ਇਹਨਾਂ ਦੀ ਹੋ ਸਕਦੀ ਹੈ ਹੁਣ ਪੈਟਰੋਲ ਡੀਜ਼ਲ 'ਤੇ ਤਾਂ 5% ਘਟਾਇਆ ਬਾਕੀ ਸਾਰਾ GST ਚਲਾ ਗਿਆ ਤੁਸੀਂ ਪ੍ਰੋਫੈਸ਼ਨਲ ਟੈਕਸ ਵਿੱਚ 2400 ਦਾ ਲਗਾਇਆ ਉੱਥੇ 150 ਕਰੋੜ ਦੀ ਇੱਕ ਕਲੈਕਸ਼ਨ ਹੋ ਰਹੀ ਹੈ ਇੱਦਾਂ ਦੇ ਛੋਟੇ ਮੋਟੇ ਟੈਕਸਿਸ ਦੇ ਵਿੱਚੋਂ ਫਾਇਦਾ ਨਹੀਂ ਹੋਣਾ ਮੈਂ ਬਾਰ ਬਾਰ ਇਹ ਗੱਲ ਕਹਿ ਰਿਹਾ ਕਿ ਇੱਕ ਸਟਰਕਚਰਲ ਚੇਂਜਿਸ ਦੀ ਜ਼ਰੂਰਤ ਹੈ ਮੈਂ ਕਿਉਂ ਕਹਿ ਰਿਹਾ ਮੈਂ ਇੱਕ ਫਿਗਰ ਕੋਟ ਕਰਨ ਲੱਗਿਆ ਜਿਹੜੀ ਗੌਰਮੈਂਟ ਆਫ ਇੰਡੀਆ ਦੀ ਆਪਣੀ ਫਿਗਰ ਹੈ 2011-12 'ਚ ਜੋ ਨੈਸ਼ਨਲ GDP ਸੀ ਪੰਜਾਬ ਦਾ ਉਹਦੇ ਵਿੱਚ ਜਿਹੜਾ ਹਿੱਸਾ ਸੀ ਉਹ 3.05% ਸੀ ਉਸ ਤੋਂ ਘਟਦੇ ਘਟਦੇ ਉਹ ਪਿਛਲੇ ਸਾਲ 2.85 ਆ ਗਿਆ ਸਾਡਾ ਨੈਸ਼ਨਲ GDP 'ਚ ਵੀ ਸ਼ੇਅਰ ਘਟੀ ਜਾ ਰਿਹਾ ਉਹਦਾ ਕਾਰਨ ਇਹ ਹੈ ਕਿ ਅਸੀਂ ਸਟਰਕਚਰ ਚੇਂਜਿਸ ਕਰ ਨਹੀਂ ਰਹੇ ਅਸੀਂ ਕੁਛ ਚੀਜ਼ਾਂ ਮਿਸ ਕਰ ਗਏ ਹਾਂ ਐਗਰੀਕਲਚਰ ਦੇ ਵਿੱਚ ਜੋ ਚੇਂਜਿਸ ਕਰਨ ਦੀ ਜ਼ਰੂਰਤ ਹੈ ਬਾਇਓਟੈਕਨੋਲੋਜੀ ਇੰਟਰਵੈਂਸ਼ਨ ਜੋ ਕਰ ਸਕੀਏ ਤਾਂ ਆ ਪੰਜਾਬ 'ਚ ਮੈਂ ਪਹਿਲਾਂ ਵੀ ਗੱਲ ਕਹੀ ਹੈ ਬਹੁਤ ਵੱਡੀ ਇੰਡਸਟਰੀ ਲੱਗਣ ਦਾ ਸਕੋਪ ਨਹੀਂ ਫਰਟਾਈਲ ਲੈਂਡ
ਦੇ ਉੱਤੇ ਪ੍ਰੋਜੈਕਟ ਵਾਇਬਲ ਬਣਦੇ ਨੇਗੇ। ਉਸ ਤੋਂ ਬਾਅਦ ਤੀਜਾ ਥੋੜ੍ਹਾ ਸਰਵਿਸਿਜ਼ ਦਾ ਸੈਕਟਰ ਰਹਿ ਜਾਂਦਾ। ਸਰਵਿਸਿਜ਼ ਦਾ ਸੈਕਟਰ ਵੀ ਪੰਜਾਬ ਨੇ ਮੌਕਾ ਮਿਸ ਕੀਤਾ, ਉਹਨੂੰ ਕਿਸ ਤਰੀਕੇ ਨਾਲ ਰੀਕੈਪਚਰ ਕੀਤਾ ਜਾ ਸਕਦਾ, ਉਹਦੀਆਂ ਬੜੀਆਂ ਪ੍ਰੋਫੈਸ਼ਨਲ ਏਜੰਸੀਜ਼ ਨੇ ਉਹਨਾਂ ਨਾਲ ਗੱਲ ਕਰਕੇ ਗੱਲਬਾਤ ਕਰਕੇ ਇਹਨਾਂ ਨੂੰ ਆਪਣੀ ਇਕਨੋਮੀ ਦੇ ਵਿੱਚ ਤਿੰਨਾਂ ਦੇ ਵਿੱਚ ਬਹੁਤ ਸਾਰੀ ਆਪਸ਼ਨਸ ਨੇ ਜੋ ਕੀਤੀਆਂ ਜਾ ਸਕਦੀਆਂ ਨੇ, ਪਰ ਲੋੜ ਇਸ ਗੱਲ ਦੀ ਹੈ ਕਿ ਇਹ ਸਿਆਸਤ ਜਿਹੜੀ ਇੱਕ ਦੂਜੇ ਤੇ ਇਲਜ਼ਾਮ ਲਾਉਂਦੀ ਹੈ, ਉਹ ਤੋਂ ਬਾਅਦ ਨਿਕਲਦੀ ਜ਼ਰੂਰ ਜੋ ਗਲਤੀਆਂ ਹੋ ਗਈਆਂ ਸੋ ਹੋ ਗਈ। ਸਿੰਗਲ ਫਲੋਰ ਤੇ ਆਵੇ, ਇੱਕ ਸਿੰਗਲ ਪਲੇਸ ਤੇ ਆਵੇ ਤੇ ਉੱਥੇ ਆ ਕੇ ਜਿਹੜਾ ਹੈਗਾ ਪਲਾਨ ਤਿਆਰ ਕੀਤਾ ਜਾਵੇ। ਬਹੁਤ ਬਹੁਤ ਸ਼ੁਕਰੀਆ ਡਾਕਟਰ ਜਗਵੰਤ ਸਿੰਘ, ਮੈਂ ਮਾਫੀ ਚਾਹਾਂਗਾ ਵਡਾਲ ਸਾਹਿਬ ਨਹੀਂ ਵਕਤ ਦੇ ਪਾ ਰਿਹਾ, ਵਕਤ ਇਜਾਜ਼ਤ ਨਹੀਂ ਦੇ ਰਿਹਾ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇਸ ਚਰਚਾ ਵਿੱਚ ਸ਼ਾਮਿਲ ਹੋਣ ਦੇ ਲਈ। ਸਹਿ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਵਡਾਲ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਫੈਰੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਡਾਕਟਰ ਜਗਵੰਤ ਸਿੰਘ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਪ੍ਰੋਫੈਸਰ ਮਨਜੀਤ ਸਿੰਘ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਇਸ ਚਰਚਾ ਵਿੱਚ ਸ਼ਾਮਿਲ ਹੋਣ ਦੇ ਲਈ। ਸੋ ਪੰਜਾਬ ਨੂੰ ਜੇਕਰ ਆਰਥਿਕ ਜਿਹੜਾ ਇਹ ਪਾੜਾ ਹੈਗਾ, ਜਿਹੜਾ ਇਹ ਮਾਲੀ ਘਾਟਾ ਹੈਗਾ, ਇਸ ਤੋਂ ਤਾਂ ਉਸਦੇ ਲਈ ਕੀਤਾ ਬਹੁਤ ਕੁਝ ਜਾ ਸਕਦਾ, ਆਪਸ਼ਨਸ ਬਹੁਤ ਸਾਰੀਆਂ ਨੇ, ਬਦਲ ਬਹੁਤ ਸਾਰੇ ਨੇ, ਪਰ ਸਿਆਸਤ ਕਿ ਇਹਨਾਂ ਸਾਰੇ ਬਦਲ ਨੂੰ ਮੰਨ ਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਵਿਚਾਰ ਚਰਚਾ ਕਰੇਗੀ ਕਿ ਇਕੱਲਾ ਜਿਹੜੇ ਫਾਈਨੈਂਸ ਮਿਨਿਸਟਰ ਦੀ ਸਪੀਚ ਹੁੰਦੀ ਹੈ ਉਸਦੇ ਵਿੱਚ ਸਿਆਸਤ ਆਪਣਾ ਯੋਗਦਾਨ ਪਾਵੇਗੀ, ਔਰ ਜਿਹੜੀ ਵਜ਼ਾਰਤ ਹੈਗੀ ਹੈ ਕਿ ਉਹ ਇਹਨਾਂ ਸੁਝਾਵਾਂ ਨੂੰ ਮੰਗੇਗੀ ਵਿਰੋਧੀ ਧਿਰਾਂ ਤੋਂ ਬਿਨਾਂ ਕਿਸੇ ਹਿਚਕ ਦੇ ਪੰਜਾਬ ਦੇ ਹਿੱਤ ਦੇ ਲਈ, ਇਹ ਵੀ ਆਪਣੇ ਆਪ ਵਿੱਚ ਉਨਾ ਹੀ ਵੱਡਾ ਸਵਾਲ ਹੈ। ਫਿਲਹਾਲ ਦੇ ਲਈ ਦਿਓ ਇਜਾਜ਼ਤ, ਧੰਨਵਾਦ।